सारे ही विद्यार्थियों प्यार परी सत श्री अकाल। आओ शुरू करिए लैक्चरर दी ते सीनियर टीचर लई टेस्ट सीरीज 10 आधुनिक पंजाबी काव। क्वेश्चन नंबर 1, भाई साहब भाई वीर सिंह दी रचना राणा सूरत सिंह की है? ऊड़ा नावल, ऐड़ा नाटक, ईड़ी महाकाव, सस्सा कहानी। हाँ जी ठीक है जी, सब का जवाब सही है, बिल्कुल सही। भाई साहब भाई वीर सिंह की रचना जी राणा सूरत सिंह है वह महाकाव है, महाकाव राणा सूरत सिंह। राणा सूरत सिंह की कहानी है, वह किस तरीके मर जाता है, फिर उनकी पत्नी है जो अध्यात्म वल जुड़ती है अखीर दे विच, यह जी सारी कहानी आपने नोट्स दी हुई है, तुसी पढ़ लिती होगी। अगला क्वेश्चन, क्वेश्चन नंबर 2, चंदनवाड़ी अते केसर क्यारी काव संग्रह किसकी रचना है? ऊड़ा धनी राम चात्रक, ऐड़ा भाई साहब भाई वीर सिंह, ईड़ी प्रोफेसर मोहन सिंह, सस्सा सुरजीत पात्र। चंदनवाड़ी केसर क्यारी जिहड़ा काव संग्रह है वह धनी राम चात्रक का है। ऊड़ा भाई सही जवाब है भाई। नंबर 3, धनी राम चात्रक ने अपनी पुस्तक धर्मवीर तो की लिखण दी ली पाई? ऊड़ा लेख, ऐड़ा जीवनी, ईड़ी प्रसंग, ते सस्सा कविता। हाँ जी धर्मवीर दे बारे अगर तो पता सी तो आपां नूं क्वेश्चन करना चाहिए सीगा, और एक डी क्वेश्चन नहीं है भाई, धर्मवीर है जिहड़ा इहदा डी, मैं भी यही सोचा सीगा जदों क्वेश्चन पाया सी तां भाई बच्चे है जो इस नूं कर देणगे, डी ही करनगे, और डी ही तुसीं कीता भाई, बिल्कुल खरे उतरे हो। ते इसदा जिहड़ा सही उत्तर है वह प्रसंग है, ईड़ी दे विच धनी राम चात्रक दी जिहड़ी पुस्तक है धर्मवीर उहदे अंदर की दित्ता होया है, उहदे अंदर शहीदां तों संबंधित वारां दित्तियां गईआं ने, उन्हां वारां तां ऑप्शन च वी नहीं आया, तां उह शहीदां तों संबंधित प्रसंग है जिहड़े, उह जिहड़े प्रसंग है उह धर्मवीर दे अंदर है। ते तीजे दा ईड़ी ऑप्शन है भाई धर्मवीर, इस दे अंदर धर्मवीर धर्म दे ना ते शहादत देण वाले वीर पुरखा दी प्रसंग है, वारा है वह शामिल ने, कवितावां नहीं ने। ते ईड़ी ऑप्शन इहदा तीजे दा सही है। नंबर 4, जो काम 17वीं सदी विच भाई गुरदास जी ने किया वह काम 20वीं सदी च किसने किया? भाई साहब वीर सिंह, धनी राम चात्रक, पूरन सिंह, नंद लाल नूरपुरी। सब दा सही है जी, ऊड़ा भाई साहब भाई वीर सिंह, क्योंकि भाई साहब भाई वीर सिंह ने जिहड़ियां रचनावां लिखियां ने वह अध्यात्मक ने, भाई गुरदास जी ने भी अध्यात्मक कवितावां लिखियां ने, तां 20वीं सदी दा भाई गुरदास भाई साहब भाई वीर सिंह नूं आखदे ने। 5, किस कवि ने पंजाब दी धरती ते बोली नाल डूंगा प्यार सी? अवतार पाश, सुरजीत पात्र, ईड़ी जसवंत सिंह ने की, सस्सा धनी राम चात्रक नूं। 5 दा भाई डी ऑप्शन आया है, धनी राम चात्रक, बिल्कुल सही है भाई। एक बच्चे ने ए या बी पाया है भाई, ए किसदा है भाई, ए या बी? अच्छा चौथे दा डी लिखा हुआ है भाई, चलो कोई नहीं, आ ए या बी जिहड़ा तुसीं आ कीता सी उस बारे अपने विचार करो भाई। अच्छा चौथे दा देखो, पहला 5 की गल कर लेने फिर चौथे ही दोबारा कर लांगे। 5 च की है कि पंजाब की धरती ते बोली नाल डूंगा प्यार सी धनी राम चात्रक नूं, क्योंकि इन्हें पंजाब की धरती ते बोली उत्ते बहुत सारिया कवितावां लिखिया ने, तां इस गाने का धनी राम चात्रक है भाई। 5 दा सही, क्योंकि अवतार पाजू जारवादी सी, ते सुरजीत पात्र है ये जिहड़ा है आधुनिक प्रसंग तो संबंधित
ਇਹਦੀਆਂ ਰਚਨਾਵਾਂ ਰਹੀਆਂ ਨੇ। ਤੇ ਹੁਣ ਜਿਹੜਾ ਬਚਦਾ ਆਪਣੇ ਕੋਲ ਹੈਗਾ ਹੈ ਜਸਵੰਤ ਸਿੰਘ ਨੇਕੀ ਹੈ। ਇਸ ਦੇ ਅੱਡ ਅੱਡ ਪੱਖ ਸੀ ਭਾਈ, ਕਈ ਤਾਰਾਂ ਤੋਂ ਸੰਬੰਧਿਤ ਸੀਗਾ, ਪਰ ਪੰਜਾਬ ਦੀ ਧਰਤੀ ਦੇ ਔਰ ਬੋਲੀ ਨਾਲ ਪਿਆਰ ਕਰਨ ਵਾਲਾ ਧਨੀ ਰਾਮ ਚਾਤ੍ਰਿਕ ਸੀ। ਚੌਥੇ ਵਿੱਚ ਇੱਕ ਬੱਚਾ ਕਹਿ ਰਿਹਾ ਕਿ ਏ ਔਰ ਬੀ ਦੇ ਵਿੱਚ ਉਹਨੂੰ ਦਿੱਕਤ ਆ ਗਈ ਸੀ, ਮਤਲਬ ਭਾਈ ਸਾਹਿਬ ਭਾਈ ਵੀਰ ਸਿੰਘ ਤੇ ਪ੍ਰੋਫੈਸਰ ਪੂਰਨ ਸਿੰਘ। ਜੇ ਵੇਖਿਆ ਜਾਵੇ ਤਾਂ ਜਿਹੜਾ ਭਾਈ ਸਾਹਿਬ ਭਾਈ ਵੀਰ ਸਿੰਘ ਹੈ ਭਾਈ, ਉਹਦੀਆਂ ਜਿਹੜੀਆਂ ਅਧਿਕਤਰ ਜਿਹੜੀਆਂ ਕਵਿਤਾਵਾਂ ਨੇ, ਸਾਰੀਆਂ ਕਵਿਤਾਵਾਂ ਨੇ ਉਹ ਪੂਰਨ ਤੌਰ ਤੇ ਅਧਿਆਤਮ ਨੂੰ ਲੈ ਕੇ ਉਹਨਾਂ ਲਿਖੀਆਂ ਗਈਆਂ। ਪਰੰਤੂ ਪ੍ਰੋਫੈਸਰ ਪੂਰਨ ਸਿੰਘ ਹੈ, ਉਸਨੇ ਅਧਿਆਤਮ ਦੇ ਨਾਲ ਨਾਲ ਪੰਜਾਬ ਦੇ ਬਾਰੇ, ਪੰਜਾਬ ਦੇ ਮਜ਼ਦੂਰਾਂ ਬਾਰੇ, ਦਰਿਆ ਬਾਰੇ ਇਹ 20 ਕਵਿਤਾਵਾਂ ਲਿਖੀਆਂ ਨੇ। ਤੇ ਅਗਰ ਦੋਨਾਂ ਤੁਸੀਂ ਟਾਕਰਾ ਕਰਦੇ ਭਾਈ ਸਾਹਿਬ ਭਾਈ ਵੀਰ ਸਿੰਘ ਔਰ ਪੂਰਨ ਸਿੰਘ ਦੇ ਵਿੱਚ, ਤਾਂ ਅਧਿਆਤਮ ਰਚਨਾਵਾਂ ਜਿਹੜੀਆਂ ਨੇ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਦੀਆਂ ਵੱਧ ਨੇ। ਤਾਂ ਆਪਾਂ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਤਰਫ ਮੂਵ ਕਰਨਾ ਸੀ, ਕਿਉਂਕਿ ਭਾਈ ਗੁਰਦਾਸ ਜੀ ਦੀਆਂ ਜਿਹੜੀਆਂ ਰਚਨਾਵਾਂ ਨੇ ਉਹ ਅਧਿਆਤਮ ਹੈ। ਉਹਨਾਂ ਨੇ ਕੀ ਕਹਿੰਦੇ ਆ ਕਿ ਪੰਜਾਬ ਦੇ ਮਜ਼ਦੂਰ, ਪੰਜਾਬ ਦੀ ਜਿਹੜੇ ਦਰਿਆ ਹੈ ਉਹਨਾਂ ਬਾਰੇ ਅਜਿਹਾ ਕੁਛ ਨਹੀਂ ਲਿਖਿਆ, ਪਰਮਾਤਮਾ ਬਾਰੇ ਲਿਖਿਆ ਹੈ। ਔਰ ਇਵੇਂ ਹੀ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਇਸ ਤਰੀਕੇ ਨਾਲ ਟਾਕਰਾ ਕਰਦੇ, ਇਵੇਂ ਵਿਸ਼ਲੇਸ਼ਣ ਕਰਦੇ, ਤਾਂ ਆਪਾਂ ਨੂੰ ਇਹ ਦਿੱਕਤ ਨਹੀਂ ਆਉਣੀ ਸੀਗੀ। ਫਿਰ ਆਪਾਂ ਜੋ ਹੈ ਆਂਸਰ ਪੂਰਨ ਸਿੰਘ ਦੀ ਜਗ੍ਹਾ ਆਪਾਂ ਭਾਈ ਸਾਹਿਬ ਭਾਈ ਵੀਰ ਸਿੰਘ ਹੀ ਸਹੀ ਕਰਦੇ। ਜਿੱਥੇ ਵੀ ਮੈਂ ਅਕਸਰ ਬੱਚਿਆਂ ਨੂੰ ਕਹਿੰਦਾ, ਜਿੱਥੇ ਵੀ ਤੁਸੀਂ ਕਨਫਿਊਜ਼ ਹੋ, ਜਿੱਥੇ ਵੀ ਤੁਹਾਨੂੰ 50-50 ਲੱਗ ਰਿਹਾ, ਉੱਥੇ ਟਾਈਮ ਦੇਣਾ ਪਊਗਾ। ਜਿੱਥੇ ਕਲੀਅਰ ਕੱਟ ਤੁਹਾਨੂੰ ਪਤਾ ਹਾਂਜੀ ਇਹਦਾ ਤਾਂ ਆ ਹੀ ਹੈਗਾ, ਲਾ ਦੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਨੂੰ ਕਲੀਅਰ ਕੱਟ ਪਤਾ ਇਸਦਾ ਆ ਹੈ, ਲਗਾ ਦੋ। ਫਿਰ ਆਪਾਂ ਨੂੰ ਜ਼ਰੂਰਤ ਨਹੀਂ ਹੈ ਕਿਸੇ ਪ੍ਰਕਾਰ ਦਾ ਕੁਛ ਵੀ ਤਰਲਾ ਤੋੜਨ ਦੀ। ਪਰੰਤੂ ਜਿੱਥੇ ਵੀ ਆਪਾਂ ਨੂੰ ਥੋੜਾ ਬਹੁਤ ਵੀ ਕਨਫਿਊਜ਼ਨ ਹੈ, ਤਾਂ ਫਿਰ ਉੱਥੇ ਥੋੜਾ ਟਾਈਮ ਲਗਾਉਣਾ ਪਊਗਾ। ਵਿਚਾਰ ਕਰੋ, ਵਿਚਾਰ ਕਰਕੇ ਫਿਰ ਤੁਸੀਂ ਮੂਵ ਕਰੋ ਭਾਈ ਸਹੀ ਆਪਸ਼ਨ ਦੀ ਤਰਫ। ਚਲੋ ਅਗਲੀ ਤਰਫ ਵਧਦੇ ਹਾਂ। 6 ਨੰਬਰ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਦੋਂ ਹੋਇਆ? ਊੜਾ 1881, ਐੜਾ 1890, ਈੜੀ 1896, ਸੱਸਾ 1898। ਛਟੇ ਦਾ ਊੜਾ ਆਪਸ਼ਨ ਹੈ ਉਹ ਸਹੀ ਹੈ ਬਈ, 1881 ਸਭ ਨੂੰ ਪਤਾ ਸੀ, 1881 ਸਹੀ ਹੈ ਭਾਈ। ਔਰ ਤੱਤ ਤੋਂ ਸੰਬੰਧਿਤ ਮੈਂ ਕਹਿੰਦਾ, ਅਗਰ ਕੋਈ ਕੁਐਸਚਨ ਤੁਸੀਂ ਉਸ ਬਾਰੇ ਕਨਫਰਮ ਨਹੀਂ ਗਏ ਔਰ ਉਹ ਫੈਕਟ ਤੋਂ ਸੰਬੰਧਿਤ ਹੈ, ਤਾਂ ਆਪਾਂ ਨੂੰ ਹੱਥ ਨਹੀਂ ਲਾਉਣਾ ਚਾਹੀਦਾ, ਛੱਡ ਦੇਣਾ ਚਾਹੀਦਾ। ਪਰੰਤੂ ਬੱਚੇ ਕਾਫੀ ਇਸ ਦੇ ਬਾਰੇ ਪਤਾ ਸੀ ਉਹਨਾਂ ਨੂੰ, ਸਹੀ ਜਵਾਬ ਹੈ ਵੀ ਸਾਰਿਆਂ ਦਾ। ਨੰਬਰ 7, ਆਵਾਜ਼ ਬਈ ਦੇਖੋ ਪੂਰੀ ਆ ਰਹੀ ਹੈ ਨਾ, ਘੱਟ ਤਾਂ ਨਹੀਂ ਆ ਰਹੀ। ਨੰਬਰ 7, ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਦਾ ਮੁੱਖ ਵਿਸ਼ਾ ਕਿਹੜਾ ਹੈ? ਭਾਸ਼ਾ ਪਿਆਰ, ਸੁੰਦਰਤਾ, ਪੰਜਾਬ ਪਿਆਰ, ਕੁਦਰਤ ਪਿਆਰ। ਪ੍ਰੋਫੈਸਰ ਪੂਰਨ ਸਿੰਘ 7ਵੇਂ ਦਾ ਈ ਹੈ ਜਿਹੜਾ ਉਹ ਸਹੀ ਹੈ ਬਈ, ਪੰਜਾਬ ਪਿਆਰ। ਪੰਜਾਬ ਪਿਆਰ ਤੋਂ ਸੰਬੰਧਿਤ ਜਿਹੜੀਆਂ ਕਵਿਤਾਵਾਂ ਨੇ ਉਹ ਪੂਰਨ ਸਿੰਘ ਦੀਆਂ ਜ਼ਿਆਦਾ ਨੇ, ਤਾਂ ਮੁੱਖ ਵਿਸ਼ਾ ਹੈ ਜੋ ਪੰਜਾਬ ਪਿਆਰ ਬਣਦਾ ਹੈ ਭਾਈ। 7ਵੇਂ ਦਾ ਈੜੀ। 8 ਨੰਬਰ, ਪਿਆਰ, ਕਵੀ ਦਾ ਦਿਲ, ਆਰਟ, ਕਿਰਤ, ਕਾਵ ਸੰਗ੍ਰਹਿ ਕਿਸਦੀ ਰਚਨਾ ਹੈ? ਭਾਈ ਸਾਹਿਬ ਭਾਈ ਵੀਰ ਸਿੰਘ ਦੀ, ਪ੍ਰੋਫੈਸਰ ਪੂਰਨ ਸਿੰਘ ਦੀ, ਨੰਦ ਲਾਲ ਨੂਰਪੁਰੀ ਦੀ, ਬਾਵਾ ਬਲਵੰਤ ਦੀ। ਆਉਣ ਦੋ ਬਈ 8ਵੇਂ ਦੇ, ਫਟਾਫਟ ਤੁਸੀਂ ਆਪਸ਼ਨ, ਮੈਂ ਤੁਹਾਨੂੰ ਕਹਿੰਦਾ ਆਪਸ਼ਨ ਚ ਦੇਰੀ ਨਾ ਕਰੋ, ਫਟਾਫਟ ਪਾ ਦਿਓ, ਜਿਹਨੇ ਨਹੀਂ ਉਹ ਈ ਕੁਐਸਚਨ ਲਿਖ ਕੇ ਪਾ ਦਿਓ, ਤਾਂ ਕਿ ਆਪਾਂ ਨੂੰ ਐਵੇਂ ਨਾ ਰਹੇ ਕਿ ਬਈ ਇਹਦਾ ਆ ਹੈ। ਪਿਆਰ, ਕਵੀ ਦਾ ਦਿਲ, ਆਰਟ ਔਰ ਜਿਹੜੀਆਂ ਇਹ ਕਵਿਤਾਵਾਂ ਨੇ ਇਹ ਪ੍ਰੋਫੈਸਰ ਪੂਰਨ ਸਿੰਘ ਦੀਆਂ ਹੈ ਭਾਈ। 8ਵੇਂ ਦਾ ਐੜਾ ਸਹੀ ਹੈ, ਪ੍ਰੋਫੈਸਰ ਪੂਰਨ ਸਿੰਘ ਦੀਆਂ ਕਵਿਤਾਵਾਂ ਨੇ, ਤੱਤ ਤੋਂ ਸੰਬੰਧਿਤ ਸੀਗਾ। ਕਈ ਬੱਚਿਆਂ ਨੂੰ ਨਹੀਂ ਪਤਾ ਸੀ, ਛੱਡਤਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਪਰੰਤੂ ਇੱਕ ਚੀਜ਼ ਧਿਆਨ ਰੱਖਿਓ ਕਿ ਆਪਾਂ ਜਿਹੜੀਆਂ ਇਹ ਮਹੱਤਵਪੂਰਨ ਕਵਿਤਾਵਾਂ ਨੇ, ਜਿਹੜਾ ਆਪਣੇ ਨੋਟਸ ਦੇ ਅੰਦਰ ਜੋ ਚੀਜ਼ ਲਿਖੀ ਹੋਈ ਹੈ ਉਹ ਜਿਹੜੀ ਹੈ ਆਪਣੀ, ਮੇਰੇ ਹਿਸਾਬ ਨਾਲ ਉਹਨੂੰ ਆਪਾਂ ਨਾ ਛੱਡੀਏ ਭਾਈ। ਜਿਹੜੀ ਆਪਣੇ ਨੋਟਸ ਦੇ ਅੰਦਰ ਜਿਹੜਾ ਕੁਐਸਚਨ ਆ ਜੇ ਉਸ ਵਿੱਚ ਹੀ ਆਪਾਂ ਕੀ ਕਹਿੰਦੇ ਆ ਕਿੰਤੂ ਪਰੰਤੂ ਹੋ ਰਿਹਾ ਆਪਾਂ ਨੂੰ, ਤੇ ਕਿਤੇ ਨਾ ਕਿਤੇ ਆਪਣੇ ਤਿਆਰੀ ਦੀ ਕਮੀ ਹੈਗੀ ਹੈ। ਹਾਂ, ਆਪਣੇ ਨੋਟਸ ਚੋਂ ਨਹੀਂ ਆਇਆ, ਕਿਤੋਂ ਹੋਰ ਆ ਗਿਆ, ਕਿਸੇ ਆਈ ਜਗ੍ਹਾ ਤੋਂ ਆ ਗਿਆ, ਆਪਾਂ ਨਹੀਂ ਪੜਿਆ, ਕੋਈ ਦਿੱਕਤ ਨਹੀਂ, ਆਪਾਂ ਛੱਡਤਾ, ਪਰੰਤੂ ਆਪਣੇ ਨੋਟਸ ਦੇ ਅੰਦਰ ਹੈ। 9ਵੀਂ ਤੋਂ 12ਵੀਂ ਤੱਕ ਦੇ, 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਸਿਲੇਬਸ ਦੇ ਅੰਦਰ ਹੈ, ਫਿਰ ਆਪਣਾ ਕੁਐਸਚਨ ਚ ਆਪਾਂ ਨੂੰ ਦਿੱਕਤ ਆ ਰਹੀ ਹੈ, ਤਾਂ ਆਪਣੀ ਤਿਆਰੀ ਹੈ ਨਾ ਉਹ ਕਮਜ਼ੋਰ ਹੈ। ਮੈਂ ਅਧਿਕਤਰ ਬੱਚਿਆਂ ਨੂੰ ਆ ਕੇ
अपने नोट्स पक्के याद कर लो, छठी तो लैके बारहवीं तक दी किताबा है ए टू जेड याद होनी चाहिए है, और बीए की जी किताबा है उन्हें नावल नाटक कहानी एकांकी जो भी है वह चंकी तरह आपको पता होना चाहिए है। इस चीज है ना जो इन्नी तैयारी है जी बहुत जरूरी है भाई, घट्टो घट इन्नी तैयारी आपको चाहिए हैगी है। सिलैक्शन नंबर है जो वह इतने बनता है, इस उत्ते तो मैं किताबा वगैरह दिखाई दी है जो तुम पढ़ सकते हो। अगे नंबर 9, अमृता प्रीतम नूं पंजाब दी आवाज किसने कहा? किसने कहा भाई? पंडित सरदार राम फलोरी, ज्ञानी देत सिंह जी, प्रोफेसर प्यारा सिंह पदम, प्रिंसीपल तेजा सिंह। ते अमृता प्रीतम नूं पंजाब दी आवाज प्रिंसीपल तेजा सिंह ने कहा सी भाई, नौवें दा सह है जो सही है। 10 नंबर, अमृता प्रीतम ने किसनू अपनी कविता का अंग बनाया? नारी संवेदना, पुरुष संवेदना, बाल संवेदना, दर्द संवेदना। अमृता प्रीतम ने बई नारी संवेदना है ना जी उसनू मुख्य विशा बनाया है, तो इसका उत्तर है जेड़ा वो होगा नारी संवेदना, दसवें का ऊड़ा सब का सही है बई। नंबर 11, अमृता प्रीतम दिया कवितावां विच हुंदा है ऊड़ा हासा, ऐ चोब, ई व्यंग, ससा बैराग। 11 नंबर, 11 नंबर का ई है भाई ई व्यंग, जेड़ा है उस दे उत्ते व्यंग है। कोई भी अधिकतर कवितावां है जेड़ियां वो नारी तो संबंधित है या लोक पीड़ तो निजी पीड़ तो लोक पीड़ बनाने की कोशिश की है, वो अपने समाज के उत्ते व्यंग है, इनका चोब नहीं है भाई, व्यंग होगा क्योंकि व्यंग है कोई इस एक प्रकार का व्यंग, और हर जी इनकी अधिकतर कवितावान व्यंग है। चुभण वाली गल है ना जी, चुभण वाली गल वो घट है और व्यंग है वह ज्यादा है, इस कारण जो व्यंग है वह उत्तर सही है भाई। नंबर 12, शिव कुमार बटालवी का साहित्य रचना ते प्राप्ति के पक्ष तो केड़ा समा सुनहरी सी? बार उड़ा 1969 तो 66, पैड़ा 1958 तो 65, ईड़ी 60 तो 67, ससा 62 तो 69। सब तो पहला तो शिव कुमार बटालवी का अपना समा पता होना चाहिए और उनदिया अधिकतर रचनावां है शिव कुमार बटालवी दी 1959 तो लैके 66 दे विच दा समा पड़दा है, तां इहदा जिहड़ा सुनहरी काल सीगा वह जिहड़ा सीगा 1959 तो लैके 1966 सीगा, ऊड़ा ऑप्शन है जो वह सही है भाई। ठीक है, तो जिहड़ा क्वेश्चन ना आंदा होवे, जिस बारे कोई अंदाजा ना हो उत्थे तुक्का ना मारो, क्योंकि इस अगर विश्लेषण अगर तुसी करना है तो उनका सिंपल जा तरीका है, आपां तथ्य पता होने चाहिए है, आपां फैक्ट पता होना चाहिए भाई, फैक्ट आपां पता होना चाहिए भाई आ जिहड़ा काव्य संग्रह कदों आया, इनका कार्यकाल की सीगा, शिव कुमार बटालवी का कार्यकाल की सी भाई, इस तो संबंधित। देखो साहित्य अकादमी पुरस्कार है ना जिहड़ा वह बाद च भी मिल सकता है, एक चीज ध्यान रखियो साहित्य अकादमी पुरस्कार है वह जो आप मान लो कि किसी ने 1965 च कविता लिखी कोई भी काव्य संग्रह लिखा तो उन्होंने 66 च भी मिल सकता है, अगले साल भी मिल सकता है, साहित्य अकादमी पुरस्कार एक साल बाद मिल सकता है, ये चीज़ ध्यान रखनी है की है, तो उस हिसाब न तुम की कहने हैं कि थोड़ा ध्यान रखना है भाई। तो यह की है कि अगर जो क्वेश्चन आ जाते हैं जिन्हों बारे आप कोई मूँह सिर नहीं पता तो आप नहीं पता तो आप छड़ देना चाहिए भाई, तुम वेख्या होगा जिन्होंने भी क्वेश्चन किया है तो उन्होंने की कहते हैं कि यह गलत हो। ठीक है, तो यह जो क्वेश्चन च थोड़ी दिक्कत रही है भाई गलत हो सकता है, पर तो फिर भी लगता है कि मैं पढ़िया होया और मैं मनु दोनों चो एक लग रहा है, तो दो चो एक जिथे भी तुम लगे 50-50 वाला तो मैं यही मनूंगा कि आपको 50-50 है, अगर दो चो एक लगता है तो आप क्वेश्चन कर देने चाहिए है, उनका जो रेशियो निकल के आऊगा जो अखीर दे विच तो कम से कम
70-80% ਦੇ ਨੇੜੇ ਆਏਗਾ ਭਾਈ। 50-50 ਵਾਲੇ ਸਾਰੇ ਗਲਤ ਨਹੀਂ ਹੋਣਗੇ, ਕਿਉਂਕਿ ਲਗਾਤਾਰ ਜਿਹੜੀ ਆਪਣੀ ਤਿਆਰੀ ਚੱਲ ਰਹੀ ਹੈ ਉਹ ਇਸ ਹਿਸਾਬ ਦੀ ਚੱਲ ਰਹੀ ਹੈ ਕਿ ਆਪਣਾ ਉਹ ਨਹੀਂ ਹੋਊਗਾ ਇਸ ਵਾਰ ਆਪਣੇ ਨਾਲ ਕਿ 50-50 ਵਾਲੇ ਜ਼ਿਆਦਾ ਆਪਣੇ ਗਲਤ ਹੋ ਜਾਣ, ਜ਼ਿਆਦਾ ਸਹੀ ਹੋਣਗੇ ਜੋ ਆਪਣੀ ਟ੍ਰੇਨਿੰਗ ਚੱਲ ਰਹੀ ਹੈ। ਨੰਬਰ 13 ਪੀੜਾਂ ਦਾ ਪਰਾਗਾ, ਬਿਰਹਾ ਤੂੰ ਸੁਲਤਾਨ, ਲੂਣਾ ਕਿਸ ਦੀ ਰਚਨਾ ਹੈ? ਊੜਾ ਪ੍ਰੋਫੈਸਰ ਪੂਰਨ ਸਿੰਘ, ਅਮਰਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਹੀਰਾ ਸਿੰਘ ਦਰਦ। ਸਭ ਦਾ ਸਹੀ ਹੈ ਜੀ, ਸ਼ਿਵ ਕੁਮਾਰ ਬਟਾਲਵੀ, ਪੀੜਾ ਦਾ ਪਰਾਗਾ, ਬਿਰਹਾ ਦਾ ਬਿਰਹਾ ਤੂੰ ਸੁਲਤਾਨ, ਲੂਣਾ ਇਹ ਜਿਹੜੀ ਹੈ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ। 3-4 ਰਚਨਾਵਾਂ ਪਾਤੀਆਂ, ਥੋੜਾ ਸਰਲ ਹੋ ਗਿਆ। ਜੇ ਇੱਕ ਹੀ ਰਚਨਾ ਪਾਉਂਦਾ ਮੈਂ ਬਿਰਹਾ ਤੂੰ ਸੁਲਤਾਨ ਜਾਂ ਪੀੜਾ ਦਾ ਪਰਾਗਾ ਤਾਂ ਥੋੜੀ ਦਿੱਕਤ ਆ ਸਕਦੀ ਸੀ, ਪਰੰਤੂ ਕੋਈ ਦਿੱਕਤ ਨਹੀਂ, ਬਹੁਤ ਵਧੀਆ ਗੱਲ। ਨੰਬਰ 14 ਹੇਠ ਲਿਖਿਆ ਵਿੱਚੋਂ ਕਿਹੜੀ ਰਚਨਾ ਸ਼ਿਵ ਕੁਮਾਰ ਬਟਾਲਵੀ ਦੀ ਆਖਰੀ ਰਚਨਾ ਸੀ? ਲਾਜਵੰਤੀ, ਐੜਾ ਮੈਂ ਤੇ ਮੈਂ, ਈੜੀ ਲੂਣਾ, ਸੱਸਾ ਬਿਰਹਾ ਤੂੰ ਸੁਲਤਾਨ। ਹੇਠ ਲਿਖਿਆ ਵਿੱਚੋਂ ਦੱਸਣੀ ਹੈ, ਔਰ ਹੇਠ ਲਿਖਿਆ ਵਿੱਚੋਂ ਸਭ ਨੇ ਮੈਂ ਤੇ ਮੈਂ ਲਿਖੀ ਹੈ, ਬਹੁਤ ਹੀ ਵਧੀਆ ਬਈ। ਐੜਾ ਹੇਠ ਜਿਹੜੇ ਦੱਸੇ ਗਏ ਹੈ ਨਾ ਉਹਨਾਂ ਵਿੱਚੋਂ ਲਾਜਵੰਤੀ, ਮੈਂ ਤੇ ਮੈਂ, ਲੂਣਾ ਤੇ ਬਿਰਹਾ ਤੂੰ ਸੁਲਤਾਨ ਦੇ ਵਿੱਚੋਂ ਮੈਂ ਤੇ ਮੈਂ ਹੈ ਜਿਹੜੀ ਉਹ ਆਖਰੀ ਰਚਨਾ ਹੈ। ਵੈਸੇ ਇਸ ਤੋਂ ਬਾਅਦ ਆਰਤੀ ਹੈ ਜਿਹੜੀ 1971 ਦੇ ਵਿੱਚ ਇੱਕ ਹੋਰ ਆਈ ਸੀ, ਪਰੰਤੂ ਆਪਸ਼ਨ ਦੇ ਵਿੱਚ ਨਹੀਂ ਹੈ। ਇਹਨਾਂ ਆਪਸ਼ਨਾਂ ਨੂੰ ਵੇਖਦੇ ਹੋਏ ਮੈਂ ਤੇ ਮੈਂ ਹੈ ਜਿਹੜਾ ਬਿਲਕੁਲ ਸਹੀ ਹੈ। ਨੰਬਰ 15 ਲੰਮੀਆਂ ਵਾਟਾਂ, ਸਰਗੀ ਵੇਲੇ, ਸੁਨੇੜੇ, ਅਸ਼ੋਕਾ ਚੇਤੀ ਕਾਵ ਸੰਗ੍ਰਹਿ ਕਿਸ ਦੀ ਰਚਨਾ ਹੈ? ਊੜਾ ਪ੍ਰੋਫੈਸਰ ਪੂਰਨ ਸਿੰਘ ਦੀ, ਐੜਾ ਸੁਰਜੀਤ ਪਾਤਰ, ਈੜੀ ਅਮਰਤਾ ਪ੍ਰੀਤਨ, ਸੱਸਾ ਹੀਰਾ ਸਿੰਘ ਦਰਦ ਦੀ। ਲੰਮੀਆਂ ਵਾਟਾਂ, ਸਰਗੀ ਵੇਲਾ, ਸੁਨੇੜੇ, 15ਵੇਂ ਦਾ ਜਿਹੜਾ ਹੈ ਸੀ ਅਮਰਤਾ ਪ੍ਰੀਤਮ। ਸਹੀ ਆ ਰਿਹਾ ਬਈ, ਸਭ ਦਾ ਸਹੀ ਆ ਰਿਹਾ, ਬਿਲਕੁਲ ਸਹੀ। ਤੱਤ ਤੋਂ ਸੰਬੰਧਿਤ ਸੀ ਔਰ ਆਪਾਂ ਤੱਥਾਂ ਤੋਂ ਜਾਣੂ ਹੈ, ਮਤਲਬ ਤਿਆਰੀ ਆਪਣੀ ਠੀਕ ਹੈ। ਕਿਸ ਕਵੀ ਨੇ ਆਪਣੇ ਗਮ ਦੀ ਪੀੜ ਨੂੰ ਗਾ ਗਾ ਕੇ ਪੰਜਾਬੀ ਕਾਵਿ ਜਗਤ ਦੀ ਫਿਜ਼ਾ ਨੂੰ ਸੋਗੀ ਕਰ ਦਿੱਤਾ? ਊੜਾ ਅਵਤਾਰ ਪਾਸ, ਐੜਾ ਅਮਰਤਾ ਪ੍ਰੀਤਮ, ਈੜੀ ਸ਼ਿਵ ਕੁਮਾਰ ਬਟਾਲਵੀ, ਸੱਸਾ ਚਰਨ ਸਿੰਘ ਸ਼ਹੀਦ। ਈੜੀ ਸ਼ਿਵ ਕੁਮਾਰ ਬਟਾਲਵੀ ਹੈ ਬਈ, ਪੀੜਾਂ ਦਾ ਪਰਾਗਾ, ਇਹਦੇ ਸਾਰੇ ਨਾਮ ਹੀ ਦੇਖੋ ਤੁਸੀਂ, ਪੀੜਾਂ ਦਾ ਪਰਾਗਾ, ਬਿਰਹਾ ਤੂੰ ਸੁਲਤਾਨ, ਠੀਕ ਹੈ। ਤਾਂ ਇਹਨੇ ਗਾ ਗਾ ਕੇ ਫਿਜ਼ਾ ਨੂੰ ਸੋਗੀ ਕਰਤਾ, ਉਹ ਸੀਗਾ ਸ਼ਿਵ ਕੁਮਾਰ ਬਟਾਲਵੀ। ਨੰਬਰ 17 ਸੁਰਜੀਤ ਪਾਤਰ ਦੀ ਕਿਹੜੀ ਕਾਵਿ ਰਚਨਾ ਨੂੰ ਸਰਸਵਤੀ ਪੁਰਸਕਾਰ ਮਿਲਿਆ? ਹਵਾ ਚ ਲਿਖੇ ਹਰਫ, ਲਫਜ਼ਾਂ ਦੀ ਦਰਗਾਹ, ਬਿਰਖ ਅਰਜ਼ ਕਰੇ, ਹਨੇਰੇ ਚ ਸੁਲਗ ਦੀ ਵਰਣਮਾਲਾ। 70ਵੇਂ ਦਾ ਇਹ ਮੈਂ ਸੋਚਿਆ ਸੀ ਭਾਈ, ਜਵਾਕ ਵੀ ਹੈ ਜਿਹੜਾ ਆਪਸ਼ਨ ਕਰਨਗੇ, ਔਰ ਬਿਲਕੁਲ ਸਹੀ ਹੈ। 17 ਨੰਬਰ ਹੈ ਉਸਦਾ ਉੱਤਰ ਹੈ ਬੀ, ਲਫਜ਼ਾਂ ਦੀ ਦਰਗਾਹ। ਆ ਧਿਆਨ ਰੱਖਣਾ ਹੈ ਬਈ, ਲਫਜ਼ਾਂ ਦੀ ਦਰਗਾਹ ਲਈ ਤਾਂ ਮਿਲਿਆ ਸਰਸਵਤੀ ਸਨਮਾਨ, ਔਰ ਹਨੇਰੇ ਚ ਸੁਲਗ ਦੀ ਵਰਣਮਾਲਾ ਲਈ ਮਿਲਿਆ ਹੈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ। ਬਿਲਕੁਲ ਵੀ ਚੁੰਦੀ ਨਹੀਂ ਖਾਣੀ ਹੈ, ਬਿਲਕੁਲ ਸਹੀ ਤੁਸੀਂ ਕੀਤਾ ਹੈ ਭਾਈ, ਲਫਜ਼ਾਂ ਦੀ ਦਰਗਾਹ, ਸਰਸਵਤੀ ਸਨਮਾਨ, ਐੜਾ। 18 ਨੰਬਰ ਕਾਲਜ ਦੀ ਪੜ੍ਹਾਈ ਦੌਰਾਨ ਸੁਰਜੀਤ ਪਾਤਰ ਦੀਆਂ ਕਿਹੜੀਆਂ ਕਵਿਤਾਵਾਂ ਕਿਹੜੇ ਮਾਸਕ ਪੱਤਰ ਵਿੱਚ ਪਹਿਲੇ ਨੰਬਰ ਤੇ ਛਪੀਆਂ? ਪ੍ਰੀਤਲੜੀ, ਕਹਾਣੀ, ਕਵਿਤਾ, ਸੱਸਾ, ਉਪਰੋਕਤ ਸਾਰੀ। ਤੇ ਇਹਦਾ ਸੱਸਾ ਆਪਸ਼ਨ ਸਹੀ ਹੈ ਭਾਈ, ਕਿਉਂਕਿ ਸਾਰੇ ਹੀ ਰਸਾਲਿਆਂ ਦੇ ਵਿੱਚ ਛਪਦੀ ਰਹੀ ਹੈ ਭਾਈ ਆ। 18ਵੇਂ ਦਾ ਸੱਸਾ। 19 ਨੰਬਰ ਸੁਰਜੀਤ ਪਾਤਰ ਪੰਜਾਬੀ ਸਾਹਿਤ ਦਾ ਕਿਹੜਾ ਸਥਾਨ ਰੱਖਦਾ ਹੈ ਬਈ? ਸੁਰਜੀਤ ਪਾਤਰ ਇੱਕ ਕਹਾਣੀਕਾਰ ਵਜੋਂ, ਐੜਾ ਗਜ਼ਲਗੋ ਦੇ ਰੂਪ ਵਿੱਚ, ਈੜੀ ਨਾਵਲਕਾਰ ਦੇ ਰੂਪ ਵਿੱਚ, ਸੱਸਾ ਵਾਰਤਕਕਾਰ ਦੇ ਰੂਪ ਵਿੱਚ। ਦੇਖਿਆ ਜਾਵੇ ਤਾਂ ਜਿਹੜਾ ਸੁਰਜੀਤ ਪਾਤਰ ਸੀ ਇਹ ਕਵੀ ਸੀ ਭਾਈ, ਕਵੀ ਆਪਸ਼ਨ ਚ ਨਹੀਂ ਹੈ, ਗਜ਼ਲਗੋ ਹੈ, ਤਾਂ ਇੱਥੇ ਗਜ਼ਲਗੋ ਸਹੀ ਹੋਏਗਾ। ਔਰ ਵੈਸੇ ਦੇਖਿਆ ਜਾਵੇ ਤਾਂ ਸੁਰਜੀਤ ਪਾਤਰ ਹੈ ਜਿਹੜਾ ਉਹ ਗਜ਼ਲਾਂ ਦਾ ਮਾਹਰ ਉਸਤਾਦ ਹੈ ਬਈ, ਔਰ ਉਹਨੇ ਬਹੁਤ ਸਾਰੀਆਂ ਗਜ਼ਲਾਂ ਲਿਖੀਆਂ। ਸੁਰਜੀਤ ਪਾਤਰ ਨੇ ਆ ਸਾਬਤ ਕਰਤਾ ਕਿ ਜਿਹੜੀ ਗਜ਼ਲ ਹੈ ਉਹ ਪੰਜਾਬੀ ਵਿੱਚ ਵੀ ਜ਼ੋਰਦਾਰ ਤਰੀਕੇ ਨਾਲ ਲਿਖੀ ਜਾ ਸਕਦੀ ਹੈ। ਇਕੱਲੀ ਉਰਦੂ ਵਿੱਚ ਹੀ ਕੋਈ ਤਕੜੀ ਗਜ਼ਲ ਹੋਵੇ ਆ ਜ਼ਰੂਰੀ ਨਹੀਂ ਹੈ, ਪੰਜਾਬੀ ਵਿੱਚ ਵੀ ਗਜ਼ਲ ਬਿਹਤਰੀਨ ਹੋ ਸਕਦੀ ਹੈ। ਔਰ ਸੁਰਜੀਤ ਪਾਤਰ ਨੇ ਸੱਚ ਕੀਤਾ, ਗਜ਼ਲ ਗੋ ਦੇ ਰੂਪ ਵਿੱਚ ਉਹਦੀ ਪਹਿਚਾਣ ਹੈ ਭਾਈ, ਬੜਾ ਹੀ ਹਰਮਨ ਪਿਆਰਾ ਗਜ਼ਲ ਗੋ ਹੈ। 20 ਨੰਬਰ ਉਹ ਕਿਹੜਾ ਕਵੀ ਹੈ ਜਿਸਨੇ ਆਪਣੇ ਮਹਾਂਕਾਵਿ ਵਿੱਚ ਔਰਤ ਨੂੰ ਪੂਰਾ ਪੂਰਾ ਨਿਆਂ ਦਿੱਤਾ ਹੈ? ਅਮਰਤਾ ਪ੍ਰੀਤਮ, ਬਾਬਾ ਬਲਵੰਤ, ਪ੍ਰੀਤਮ ਸਿੰਘ ਸਫੀਰ, ਸੱਸਾ, ਸ਼ਿਵ ਕੁਮਾਰ ਬਟਾਲਵੀ। ਸ਼ਿਵ ਕੁਮਾਰ ਬਟਾਲਵੀ ਨੇ ਜਿਹੜੀ ਲੂਣਾ ਰਚਨਾ ਲਿਖੀ ਹੈ
ਉਹਦੇ ਵਿੱਚ ਨਾਰੀ ਨਾਲ ਪੂਰਾ ਪੂਰਾ ਨਿਆਂ ਕੀਤਾ ਹੈ। ਉਹਨੇ ਆ ਦੱਸਿਆ ਕਿਸ ਤਰ੍ਹਾਂ ਦਾ ਇੱਕ ਬੁੱਢਾ ਹੈ ਜਿਹੜਾ ਉਹ ਜਵਾਨ ਕੁੜੀ ਨੂੰ ਵਿਆਹ ਲੈਂਦਾ ਹੈ ਔਰ ਬਾਅਦ 'ਚ ਫਿਰ ਜਿਹੜੀਆਂ ਦਿੱਕਤਾਂ ਆਉਂਦੀਆਂ ਉਹ ਹੀ ਪੂਰਨ ਭਗਤ ਦੀ ਕਹਾਣੀ ਨੂੰ ਪੂਰਨ ਤੌਰ ਤੇ ਹੀ ਬਦਲ ਕੇ ਰੱਖਤਾ ਔਰ ਲੂਣਾ ਨਾਲ ਨਿਆਂ ਕੀਤਾ। ਨੰਬਰ 21 ਸੁਰਜੀਤ ਪਾਤਰ ਨੇ ਆਪਣੇ ਦੋ ਮਿੱਤਰਾਂ ਨਾਲ ਰਲ ਕੇ ਕਿਹੜਾ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਕਰਾਇਆ? ਭਾਈ ਬਿਰ ਖਰਜ ਕਰੇ, ਐੜਾ ਕੋਲਾਜ, ਈੜੀ ਸਾਂਝੇ ਬੋਲ, ਸੁਰਜਮੀਨ ਤੇ ਕੋਲਾਜ ਹੈ ਜੋ 21ਵੇਂ ਦਾ ਐੜਾ ਕੋਲਾਜ ਹੈ, ਦੋ ਮਿੱਤਰਾਂ ਨਾਲ ਮਿਲ ਕੇ ਇਹਨੇ ਛਪਵਾਇਆ ਸੀ ਬਈ ਪਹਿਲੋ ਪਹਿਲ। ਇਹਨਾਂ ਚੋਂ ਸੁਰਜੀਤ ਪਾਤਰ ਦਾ ਕਾਵਿ ਸੰਗ੍ਰਹਿ ਨਹੀਂ ਹੈ। ਹਵਾ 'ਚ ਲਿਖੇ ਹਰਫ, ਬਿਰ ਖਰਜ ਕਰੇ, ਪਤਝੜ ਦੀ ਪਾਜ਼ੇਬ ਤੇ ਧੀਮੇ ਬੋਲ। ਬਿਲਕੁਲ ਸਹੀ ਜਵਾਬ ਹੈ ਬਈ ਸਾਰਿਆਂ ਦੇ, ਧੀਮੇ ਬੋਲ, ਕਿਉਂਕਿ ਧੀਮੇ ਬੋਲਾਂ ਦਾ ਸ਼ਾਇਰ ਹੈ ਉਹ SS ਮੀਸਾ ਹੈ ਭਾਈ, ਠੀਕ ਹੈ। ਤੇ ਬਾਕੀ ਸਾਰੇ ਉਹ ਜਿਹੜੇ ਰਚਨਾਵਾਂ ਨੇ ਕਾਵਿ ਸੰਗ੍ਰਹਿ ਉਹ ਸੁਰਜੀਤ ਪਾਤਰ ਦੇ ਹੈ, ਪਰੰਤੂ ਧੀਮੇ ਬੋਲ ਹੈ ਉਹ SS ਮੀਸਾ ਦਾ ਹੈ। 23 ਨੰਬਰ, ਸੁਰਜੀਤ ਪਾਤਰ ਨੇ ਆਪਣੇ ਕਵਿਤਾਵਾਂ ਦਾ ਪਿਛੋਕੜ ਕਿਹੜੀ ਪੁਸਤਕ ਵਿੱਚ ਬਿਆਨ ਕੀਤਾ ਹੈ? ਮੇਰੀ ਕਵਿਤਾ ਮੇਰੇ ਬੋਲ, ਐੜਾ ਸੂਰਜ ਮੰਦਿਰ ਦੀਆਂ ਪੌੜੀਆਂ, ਈੜੀ ਕਵਿਤਾ ਦੇ ਪਿਛੋਕੜ ਵਿੱਚ, ਸੱਸਾ ਕੀ ਕਹਾਂ ਤੁਸਾਂ ਨੂੰ। ਹਾਂ ਬਈ ਆਣ ਦੋ ਥੋੜਾ ਜਿਹਾ, ਅਗਲੀ ਜਾ ਕੁਸਚਨ ਆ ਜਾਂਦਾ ਕੋਈ ਦਿੱਕਤ ਨਹੀਂ, ਜਿਸ ਬਾਰੇ ਕੋਈ ਪਤਾ ਨਹੀਂ ਤਾਂ ਤੁਸੀਂ ਵੇਖਿਆ ਹੋਵੇਗਾ ਕਿ ਅਧਿਕਤਰ ਬੱਚਿਆਂ ਨੇ ਛੱਡਤਾ, ਅਧਿਕਤਰ ਬੱਚਿਆਂ ਨੇ ਇਸਨੂੰ ਛੱਡਿਆ। ਤਾਂ ਉੱਥੇ ਪੇਪਰ ਕਰਦੇ ਟਾਈਮ ਆ ਨਹੀਂ ਸੋਚਣਾ, ਹੁਣ ਤੁਸੀਂ ਵੇਖ ਰਹੇ ਹੋ ਇਸ ਸਮੇਂ ਵੀ ਅਗਰ ਤੁਹਾਨੂੰ ਨਹੀਂ ਆ ਰਿਹਾ ਤਾਂ ਦੂਜਿਆਂ ਨੂੰ ਵੀ ਨਹੀਂ ਆ ਰਿਹਾ। ਬਰਾਬਰ ਦੀ ਤਿਆਰੀ ਵਾਲੇ ਬੱਚੇ ਹੈ ਜਿਹਨਾਂ ਦੀ ਤਿਆਰੀ ਬੜੀ ਬਰਾਬਰ ਦੀ ਹੈ, ਤਾਂ ਬਿਲਕੁਲ ਆਣਾ ਘਬਰਾਵੇ ਬਈ ਆਹ ਕੁਸਚਨ ਮੈਂ ਨਹੀਂ ਕੀਤਾ ਕੋਈ ਦੂਜਾ ਕਰ ਜੂਗਾ। ਅਗਰ ਦੂਜੇ ਨੇ ਤੁੱਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਦਾ ਗਲਤ ਹੋ ਸਕਦਾ, ਜੇ ਉਹਨੇ ਕਾਫੀ ਪੜਿਆ ਹੋਇਆ ਤਾਂ ਉਹਦਾ ਸਹੀ ਵੀ ਹੋ ਸਕਦਾ, ਪਰੰਤੂ ਇਹ ਜਾ ਹੋ ਸਕਦਾ ਕਿ ਉਹਦੀ ਸੀਧਾ ਵਾਲਾ ਪੜਿਆ ਹੋਇਆ ਕੁਸਚਨ ਆ ਗਿਆ, ਐਵੇਂ ਦੂਜਾ ਕੁਸਚਨ ਤੁਹਾਡਾ ਹੋ ਸਕਦਾ, ਤੀਜਾ ਕੁਸਚਨ ਤੀਜੇ ਦਾ ਹੋ ਸਕਦਾ, ਚੌਥਾ ਕੁਸਚਨ ਚੌਥੇ ਬੰਦੇ ਦਾ ਹੋ ਸਕਦਾ। ਅਗਰ ਓਵਰਆਲ ਸਾਰੇ ਬੱਚੇ ਜਦੋਂ ਪੇਪਰ ਕਰਦੇ ਆ ਉਦੋਂ ਨਿਕਲ ਕੇ ਆਉਂਦਾ ਕਿ ਹਰ ਇੱਕ ਬੱਚੇ ਨੂੰ ਇੱਕ ਦੋ ਕੁਸਚਨ ਇਹ ਆਉਂਦੇ ਹੁੰਦੇ ਜਿਹੜੇ ਦੂਜਿਆਂ ਨੂੰ ਨਹੀਂ ਆਉਂਦੇ, ਪਰ ਉਹ ਹਰ ਕਿਸੇ ਸਥਿਤੀ 'ਚ ਐਵੇਂ ਹੁੰਦਾ। ਤਾਂ ਓਵਰਆਲ ਜਦੋਂ ਆਪਾਂ ਨਾਪ ਕੇ ਵੇਖਦੇ ਹਾਂ ਸਾਰਾ ਪੈਰਾਮੀਟਰਾਂ ਦੇ ਉੱਤੇ, ਤਾਂ ਅਖੀਰ ਦੇ ਵਿੱਚ ਸਾਰੇ ਬੱਚੇ ਉੱਥੇ ਖਲੋਤੇ ਹੁੰਦੇ ਨੇ ਜਿੱਥੇ ਉਹਨਾਂ ਨੂੰ ਖੜਾ ਹੋਣਾ ਚਾਹੀਦਾ। ਤਾਂ ਇਸ ਤਰੀਕੇ ਦੇ ਕੋਈ ਵੀ ਕੁਸਚਨ ਆ ਜਾਂਦੇ, ਐਵੇਂ ਨਾ ਸੋਚੋ ਉਹਨੇ ਕਰਤਾ ਇਹਨੇ ਕਰਤਾ ਮੈਂ ਰਹਿ ਗਿਆ ਮੈਂ ਪਿੱਛੇ ਰਹਿ ਗਿਆ, ਨਹੀਂ, ਤੁਸੀਂ ਆਪਣਾ ਕਰਮ ਕਰੋ, ਤੁਸੀਂ ਆਪਣੇ ਹਿਸਾਬ ਨਾਲ ਬਿਲਕੁਲ ਬੈਸਟ ਦਿਓ ਆਪਣਾ ਪੇਪਰ ਦੇ ਅੰਦਰ, ਤਾਂ ਕਿ ਆਪਾਂ ਬਿਹਤਰੀਨ ਤਿਆਰੀ ਦੇ ਬਲਬੂਤੇ ਤੇ ਬਿਹਤਰੀਨ ਟਾਰਗੇਟ ਹੈ ਉਸ ਨੂੰ ਪਾ ਸਕੀਏ। ਤਾਂ ਇਹ ਆਪਾਂ ਹੁਣ ਆਪਾਂ ਨੂੰ ਟੈਸਰੀ ਜਦੋਂ ਆਨਲਾਈਨ ਵਿਸ਼ਲੇਸ਼ਣ ਹੋ ਰਿਹਾ ਜਾਂ ਬਾਅਦ ਚ ਰਿਕਾਰਡਿੰਗ ਵੀ ਦੇਖਣਗੇ ਤਾਂ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੋ ਜਾਏਗੀ ਬਈ ਕਿਹੜਾ ਕੁਸਚਨ ਛੱਡਣ ਵਾਲਾ ਸੀ, ਕਿਹੜਾ ਕੁਸਚਨ ਕਰਨ ਵਾਲਾ ਸੀ, ਕਿਹੜੇ ਚ ਵਿਸ਼ਲੇਸ਼ਣ ਹੋ ਸਕਦਾ ਹੈ, ਕਿਹੜਾ ਹੋਰਾਂ ਨੂੰ ਵੀ ਨਹੀਂ ਆ ਰਿਹਾ ਤੇ ਮੈਨੂੰ ਵੀ ਨਹੀਂ ਆ ਰਿਹਾ। ਹਾਂ ਇਹ ਜੇ ਜਦੋਂ ਪੇਪਰ ਹੋਊਗਾ, ਫਾਈਨਲ ਪੇਪਰ ਹੋਊਗਾ, ਉਦੋਂ ਐਵੇਂ ਹੋ ਸਕਦਾ ਇੱਕ ਕਿਸੇ ਨੂੰ ਆਉਂਦਾ ਹੋਵੇ, ਕਿਸੇ ਨੂੰ ਆਉਂਦਾ ਹੋਵੇ, ਕਿਸੇ ਨੂੰ ਆਉਂਦਾ ਹੋਵੇ, ਕਿਸੇ ਨੂੰ ਆਉਂਦਾ ਹੋਵੇ, ਵੱਖਰੇ ਵੱਖਰੇ ਕੁਸਚਨ ਹੋ ਸਕਦੇ ਆ, ਪਰੰਤੂ ਐਵੇਂ ਨਹੀਂ ਹੋ ਸਕਦਾ ਇੱਕ ਹੀ ਬੱਚਾ ਉਹਨੂੰ ਸਾਰੇ ਆਉਂਦੇ ਆ, ਐਵੇਂ ਨਹੀਂ ਹੋ ਸਕਦਾ, ਕਿਉਂਕਿ ਫਿਰ ਤਾਂ ਮੈਰਿਟ ਤੁਸੀਂ ਵੇਖਿਆ ਹੋਵੇਗਾ ਔਖੇ ਪੇਪਰਾਂ 'ਚ ਥੱਲੇ ਜਾਂਦੀ ਹੈ, ਸੌਖੇ ਪੇਪਰਾਂ 'ਚ ਉੱਤੇ ਜਾਂਦੀ ਹੈ, ਆਹੀ ਸੀ ਕਾਰਨ ਤਾਂ ਹੁੰਦਾ, ਵਰਨਾ ਹਰ ਵਾਰੀ ਮੈਰਿਟ ਤਾਂ ਉੱਚੀ ਰਹੇ, ਭਲਾ ਪੇਪਰ ਔਖਾ ਆਵੇ ਸੌਖਾ ਆਵੇ, ਇਹੀ ਸੀ ਕਾਰਨ ਬਣਦਾ ਐਵੇਂ। ਤੇ ਸੁਰਜੀਤ ਪਾਤਰ ਦੀ ਆਪਣੀਆਂ ਕਵਿਤਾਵਾਂ ਦਾ ਪਿਛੋਕੜ ਹੈ ਜਿਹੜਾ ਉਹ ਸੂਰਜ ਮੰਦਿਰ ਦੀਆਂ ਪੌੜੀਆਂ, ਐੜਾ ਹੈ ਜਿਹੜਾ ਸੂਰਜ ਮੰਦਿਰ ਦੀਆਂ ਪੌੜੀਆਂ ਉਸ ਦੇ ਵਿੱਚ ਦੱਸਿਆ ਗਿਆ ਹੈ। 24 ਨੰਬਰ, ਇਹਨਾਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਸੁਰਜੀਤ ਪਾਤਰ ਦਾ ਲਿਖਿਆ ਹੋਇਆ ਹੈ? ਓਪਰੀ ਧੁੱਪ 17, ਲਫ਼ਜ਼ਾਂ ਏ ਦਰਗਾਹ, ਆਪਣੀ ਮਿੱਟੀ। 24 ਨੰਬਰ, ਲਫ਼ਜ਼ਾਂ ਏ ਦਰਗਾਹ ਹੈ ਬਈ, ਸਰਸਵਤੀ ਸਨਮਾਨ ਮਿਲਿਆ, ਉਹ ਕੁਸਚਨ ਸਹੀ ਸੀ, ਤਾਂ ਇਸ ਕਾਰਨ ਆਹ ਕੁਸਚਨ ਵੀ ਆਉਂਦਾ ਹੀ ਆਪਾਂ ਨੂੰ। 24 ਨੰਬਰ, ਈੜੀ ਲਫ਼ਜ਼ਾਂ ਦੀ ਦਰਗਾਹ। 25 ਨੰਬਰ, ਕੁਝ ਕਿਹਾ ਤਾਂ ਹਨੇਰਾ ਜਰੇਗਾ, ਕਿਵੇਂ ਚੁੱਪ ਰਿਹਾ ਤਾਂ ਸਮਾਧਾਨ ਕੀ ਕਹਿਣਗੇ? ਕਾਵਿ 17 ਵਿੱਚ ਕਿਹੜਾ ਪੱਖ ਉਭਰਦਾ ਹੈ, ਉਤਸਾਹ ਦਾ, ਦੁਚੀਤੀ ਦਾ, ਆਪਣਿਆਂ ਪ੍ਰਤੀ ਮੋਹ ਦਾ? ਇਹਨਾਂ ਚੋਂ ਕੋਈ ਨਹੀਂ, ਦੁਚੀਤੀ ਦਾ ਭਾਈ, ਦੁਚੀਤੀ ਦਾ, ਬਿਲਕੁਲ ਸਹੀ ਹੈ। ਇਹ ਜੇ ਕੁਸਚਨ, ਹੋਰ ਵੀ ਕੁਸਚਨ ਆ ਸਕਦੇ ਇਸ ਤਰੀਕੇ ਦੇ 6ਵੀਂ ਤੋਂ 12ਵੀਂ ਤੱਕ ਦੇ ਸਿਲੇਬਸ ਦੇ ਵਿੱਚੋਂ, ਬੜੀ ਸੰਭਾਵਨਾ ਰਹੇਗੀ 9ਵੀਂ 10ਵੀਂ 11ਵੀਂ 12ਵੀਂ ਦੇ ਵਿੱਚੋਂ ਕੀਤੇ ਜਾਣ। ਧਿਆਨ ਰੱਖਿਓ, ਕੋਈ ਵੀ ਕਵਿਤਾ ਦੇ ਵਿੱਚੋਂ ਕੁਛ ਵੀ ਪੁੱਛ ਲਵੇ 9ਵੀਂ ਤੋਂ 12ਵੀਂ ਦੇ ਵਿੱਚ,
अपनी छठी तो बारहवीं पाठ पुस्तक अपना क्वेश्चन गलत नहीं होना चाहिए, हिसाब की तैयारी करनी है। 26 नंबर, सुरजीत पात्र अपनी कविता विच इन्हां विचों केड़ी चीज नहीं दर्शाता है? साधारण मनुख की मजबूरी, ऐड़ा दोगला किरदार, ईड़ी व्यक्ति की दुविधा ग्रस्त तुच्छता, सस्सा जुझारवाद। आन दो भाई, आन दो भाई, आन दो। देखो आप सुरजीत पात्र इन्ना कुछ पढ़ लिया, सुरजीत पात्र बारे काफी कुछ पढ़ लिया, तो आप एक क्वेश्चन है जो आना चाहिए सी भाई। देखो साधारण मनुख की मजबूरी है ना, ये उनकी कवितावां दे विच है भाई, आम मनुख की जिहड़ी मजबूरी है वह दे रखी है। ठीक है, दोगला किरदार बिल्कुल सही है, उनदिया जिहड़ी कवितावां ने उनके अंदर मिलता है, दोगला किरदार है जो मिलता है, बंदा दूजी धी दे विच रहिंदा है, उनदिया मजबूरिया का वर्णन किया गया है, जिवें हनेरे च आ उतले वाली देख लो तुसीं, कुछ कहा तां हनेरा जरेगा कहने भाई, कुछ कहता तो लोग मनु की कहणगे, दू चीती है। ठीक है, बिर खर्च करे च बहुत ज्यादा ऐसी कवितावां ने दे रखिया ने, गजलां हैगियां इहदियां, व्यक्ति की दुविधा ग्रस्त स्थिति तो है, दोगले करतार तो है, साधारण मनुख की मजबूरी तो है, परंतु जुझारवादी कविता इहदी कोई भी नहीं है। अरे जुझारवादी अवतार पास सीगे, जुझारवादियों नूं याद करो, जुझारवादी धारा दे केड़े केड़े कवि सीगे, उन्होंने लिखिया वो जेड़ा वो अपना पंजाब संकट का दौर सी, उस समय इनकलाबी बंदे सीगे, सरकारा के खिलाफ लड़न लई तैयार सी, उन्हों का एक एजेंडा सी, उन्हों लैके वो चल रहे सीगे, जूझ रहे सीगे, उन्हां विच सुरजीत पात्र नहीं सीगा। सुरजीत पात्र है पंजाब संकट बारे तो बहुत कुछ लिखे है, परंतु वह दुख लिखे है, मजबूरियां लिखी है, दुविधा ग्रस्त जो जीवन है उस बारे लिखा है, इनकलाबी इंदी कविता है जिहड़ी जूझण वाली कविता, जूझ के मरण वाली, मर जो जूझ के मर जो, अपने देश लई, अपने पंजाब देश लई, इह जी कोई कविता सुरजीत पात्र ने नहीं लिखी। आ किसी दे हिस्से आया है तो वह हैगा है, वह हैगा है अवतार पास, संत राम उदासी वर्गे लोग। अच्छा यह जहा कुछ भी नहीं बी, पंजाब संकट है जिहड़ा वह एक अड्ड चीज है बई, पंजाब संकट तो वह हर किसी पर आ गया सी, जो पंजाब संकट था, देखो पंजाब संकट तो जुझारवाद नूं थोड़ा समझो, पंजाब संकट सी ना वह हर किसी उत्ते आ गया सी, जिहड़ा बंदा इनकलाबी सी वह भी, और जिहड़ा इनकलाबी नहीं सी वह भी हंडा रहा सी, पुलिस सोचती सी आतंकवादी है, आतंकवादी सोचते सी पुलिस वाला बंदा है, वह बेचारा किधर जाए मजबूरी विच, वह किसी एक तरह दा रल गया, या कई अजे भी लोग सी जिहड़े किधर भी नहीं रले, दोनों तरफों उन्होंने छित्र पे है गए। ते ए सी पंजाब संकट का दौर, जदों और इस संकट के दौर दी कवितावां बहुत लिखियां, भी आम आदमी जिहड़ा दोनों पासे जाके राजी नहीं, उनके वास्ते सरकार भी गलत है, उनके वास्ते अत्तवादियों का जो झंडा चुकया हुआ जिन्होंने वह भी गलत ने, या उन्होंने संत जरनैल सिंह भिंडरांवाला भी सही है, सरकार भी सही है, वह तो जीना चाहते हैं बस। ये पंजाब संकट है जो लोगों ने हंडाया भोगया, वह जुझारवाद की है, वह लोग जेड़े उस समय जेड़ा आनंदपुर का मता पास होया सी, उस तो बाद 1773 मांग सी जिहड़ी उहनू लैके सरकार नाल पिड़े इनकलाब किया, वह जुझारवाद है, इस चीज़ को समझना सी। हर एक जो आप आधुनिक पंजाबी कविता करवाई है उस तो पहला प्रवृत्तियां जिहड़ियां उह सारियां दा प्रवृत्तियां दा दस्सिया है भाई, उस बारे चंगी तरह तैयारी करने की लोड़ है आपां नूं। अपनी कविता के पहले पड़ाव सुरजीत पात्र ने किहड़े विषय नूं अपनाया? ऊड़ा पंजाब संकट, ऐड़ा सरमाएदारी दीआं वधीकियां, ईड़ी भ्रष्टाचार, ससा प्रेमिका तो दूरी। दसो जी,
पहले दौर दियां जिहड़ियां कवितावां सीगियां अपने हवा च लिखे हरफ बिर खर्च करे। अगर इस कॉल बैक करनी सी तुसी थोड़ा सोचना सी तां करना सी तां इस विचार सोचना सी कि शुरुआती दौर दियां कवितावां शुरुआती दौर दियां जिहड़ियां रचनावां सी किस तों संबंधित सीगियां, तां उस दे बारे भी तुसी सोच। कई तरीके सी इस सवाल दा हल कढ़ण दा, भाई कई तरीके सीगे इस दे विच। इहदे च इक तरीका भी हो सकदा सी, सुरजीत पात्र अज भी जिंदा, अज भी लिख रहे हैं और अज तो काफी समा पहला पंजाब संकट के समय भी वो लिख रहा सी। 1979 80 दे नेड़े तेड़े उनकी जिहड़ी है लिखना उन्हें चालू करता सी भाई। और 1992 है जिहड़ा इनके आस पास बिर खर्च करे इनकी आई सी रचना, जिहड़ी पूरी पूरी रचना है जो MA सिलेबस के अंदर लगी हुई है और पंजाब संकट तो संबंधित हैगी है। तो शुरुआती दौर से अगर गल करिए रहेगा पंजाब संकट। देखो 27 नंबर क्वेश्चन आ गया और जिंदा जवाब है बहुत थोड़े लोगों ने दिता है और सही जवाब उन्होंने चो भी बहुत थोड़िया ने। तो आप सुरजीत पात्र बारे सोचना सीगा, उस समा सोचना सीगा जो आप पिछे जाते पिछे जाते पिछे जाते तो एटोमैटिक ही आपां उस समा याद आ जाता भाई पंजाब संकट वाला। सरमाएदारी की वधीकियां, भ्रष्टाचार, प्रेमिका तो दूरी। प्रेमिका तो दूरी बारे तो यह बहुत घट उन्हें लिखी है, तो बनता नहीं सी पंजाब संकट ही बनता सी थोड़ा जहा उनका तुसी सोच दे सुरजीत पात्र बारे, तो या उस समय बारे सोच दे भाई। अज भी सुरजीत पात्र लिख रहे तो शुरुआत कितों, जिहड़ा बंदा अज लिख रहा उन्हें शुरुआत कितों की होगी। उस समा पंजाब का कोई भी अभिज्ज नहीं रह सके भाई। हर एक कवि ने, हर एक कहानीकार नावलकार ने पंजाब संकट बारे जरूर लिखे। अगला, सुरजीत पात्र के किहड़े काव्य संग्रह नूं साहित्य अकादमी पुरस्कार प्राप्त होया है। हवा च लिखे हरफ बिर खर्च करे, हनेरे सुलग दी वरमाला, लफ्जा की दरगाह। देखो लफ्जा की दरगाह नूं तां सरस्वती पुरस्कार मिले है, ये तो हो ही गया। और आपां नूं मैं तुहानूं इस तों पहलां भी दस्सिया सी भाई 28वें दा ईड़ी हनेरे सुलग दी वरणमाला। वरणमाला दे लई भारतीय साहित्य अकादमी पुरस्कार, लफ्जा दी दरगाह लई सरस्वती। देखो लफ्जा दे उत्ते सरस्वती विराजमान, आपां कहिंदे ना देखो इहदे तां जीभ दे उत्ते लफ्जा दे उत्ते जीभ तों लफ्ज कंटेंट कर लिया और उस तों कनैक्ट कर लिया, देखो सरस्वती विराजदी है तां लफ्जा दी दरगाह सरस्वती नाल कनैक्ट हो गया। और वर्णमाला है जिहड़ी ਉਹ ਤੁਸੀਂ ਅਕਾਦਮੀ ਨਾਲ ਕਰ ਲਓ, ਹਨੇਰੇ ਸੁਲਗ ਦੀ ਵਰਣਮਾਲਾ, ਵਰਣਮਾਲਾ। ਚਲੋ ਠੀਕ ਹੈ ਜੀ, ਜਵਾਬ ਸਹੀ ਹੈ ਸਭ ਦਾ, ਕੋਈ ਦਿੱਕਤ ਆਈ ਨਹੀਂ ਦੀ। 29 ਨੰਬਰ, ਇਹਨਾਂ ਚੋਂ ਕਿਹੜੀ ਕਵਿਤਾ ਸਰਜੀਤ ਪਾਤਰ ਦੀ ਨਹੀਂ ਹੈ? ਖਤਾਂ ਦੀ ਉਡੀਕ, ਹਰ ਮੋੜ ਤੇ ਸਲੀਬਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤੇ ਰਾਹ ਬਣਦੇ, ਸੱਸਾ ਮੇਰੀ ਕਵਿਤਾ। ਇਹਨਾਂ ਵਿੱਚੋਂ ਕਿਹੜਾ ਹੈ ਭਾਈ? 29 ਦਾ ਕਿਹੜੀ ਸਰਜੀਤ ਪਾਤਰ ਦੀ ਨਹੀਂ ਹੈ? ਖਤਾਂ ਦੀ ਉਡੀਕ सुरजीत पात्र की रचना है, हर मोड़ ते सलीबा सुरजीत पात्र की कविता नहीं है, हर मोड़ ते सलीबा हर पैर ते हनेरा, फिर भी असी रुकेरा साडा विवेक जेरा। अरे मैं तुहानू कहता बोर्ड की किताब के अंदरों कोई भी क्वेश्चन आ जाए और आपां नूं नहीं आ रहा, अरे जिन्हां जिन्हां बच्चों नहीं आ रहा मैं हुणी दसदा, तैयारी कर लो तैयारी कर लो तैयारी कर लो। तुहानू पता होना चाहिए कि हर मोड़ ते सलीबा कविता जगतार दी रचना है, जगतार दी रचना है। अपने बोर्ड दे सिलेबस दे अंदर कविता आ गई है, रचना आ गई है, गजल आ गई है, कविता आ गई, गजल आ गई, हर मोड़ ते सलीबा डॉक्टर जगतार दी। और आपां हुण तां ठां देखी जाने आपां नूं इहदा उत्तर नहीं आ रहा, ते भाई सोचण दी गल है, सोचण दी गल है। अरे सोचो भाई, मैं एक गल कही है, देखो अपने नोट्स दे विच्चों कोई क्वेश्चन आ जाए आपां जवाब नहीं दे रहे, अपना 6ठी तों लैके 12वीं दे विच्चों कोई क्वेश्चन आ जाए
ਆਪਾਂ ਨੂੰ ਆ ਨਹੀਂ ਰਿਹਾ, ਆਪਾਂ ਆਪਣੀ ਤਿਆਰੀ ਦੀ ਮਿਆਰ ਹੀ ਇੰਨੀ ਨਹੀਂ ਚੱਕੀ ਕਿ ਆਪਣਾ ਸਿਲੈਕਸ਼ਨ ਹੋ ਜਾਏ। ਤੇ ਕਮ ਸੇ ਕਮ ਮੈਂ ਜਿਹੜੀ ਗੱਲ ਕਹੀ ਹੈ ਨਾ, ਉਹਨੂੰ ਬਾਰ ਬਾਰ ਮੈਂ ਆਹੀ ਗੱਲ ਕਹਿ ਰਿਹਾ, ਅਗਰ ਹਜੇ ਆਪਣੇ ਕੋਲ ਟਾਈਮ ਪਿਆ ਹੈ, 2 ਮਹੀਨੇ ਪਏ ਆ ਫਸਟ ਗ੍ਰੇਡ ਦੇ ਪੇਪਰ ਦੇ ਅੱਗੇ, 2 ਮਹੀਨੇ ਪਏ ਆ ਜੀ, ਟਕਾ ਕੇ ਤਿਆਰੀ ਕਰੋ, ਟਾਈਮ ਵਧਾ ਦਿਓ। ਜੇ 8 ਘੰਟੇ ਪੜ੍ਹਦੇ ਸੀ, ਹੁਣ ਤੁਹਾਨੂੰ ਪਤਾ ਲੱਗ ਗਿਆ, ਜਿਹੜੇ ਵੀ ਬੱਚੇ ਆਨਲਾਈਨ ਹੈ ਜਾਂ ਰਿਕਾਰਡਿੰਗ ਮੇਰੀ ਸੁਣ ਰਹੇ ਹੈ, ਜਿਹੜੇ ਜਿਹੜੇ ਕੁਐਸਚਨ ਨਹੀਂ ਆ ਰਹੇ, ਮੈਂ ਹਰ ਕੁਐਸਚਨ ਤੇ ਕਹਿ ਰਿਹਾ ਆਹ ਕੁਐਸਚਨ ਨਹੀਂ ਆ ਰਿਹਾ, ਕੋਈ ਦਿੱਕਤ ਨਹੀਂ, ਪਰ ਆਹ ਕੁਐਸਚਨ ਨਹੀਂ ਆ ਰਿਹਾ, ਤੁਹਾਡੀ ਤਿਆਰੀ ਕਮਜ਼ੋਰ ਹੈ, ਤਿਆਰੀ ਤਕੜੀ ਕਰ ਲਓ, ਤਿਆਰੀ ਤਕੜੀ ਕਰ ਲਓ, ਹੋਰ ਪੜ੍ਹੋ, ਹੋਰ ਟਾਈਮ ਦਿਓ। ਜੇ 8 ਘੰਟੇ ਪੜ੍ਹਦੇ ਸੀ 10 ਘੰਟੇ ਪੜ੍ਹੋ, 10 ਘੰਟੇ ਪੜ੍ਹਦੇ ਸੀ ਤਾਂ 12 ਘੰਟੇ ਪੜ੍ਹੋ, ਕਿਉਂਕਿ ਤਿਆਰੀ ਕਮਜ਼ੋਰ ਹੈ। ਜਿਹਦੀ ਤਿਆਰੀ ਸਹੀ ਹੈ ਉਹ ਆਪਣੀ ਤਿਆਰੀ ਨੂੰ ਬਣਾਏ ਰੱਖੇ, ਔਰ ਜਿਹਦੀ ਤਿਆਰੀ ਥੱਲੇ ਹੈ ਉਹ ਸਮਾਂ ਜ਼ਿਆਦਾ ਕੱਢੇ ਬਈ ਤਿਆਰੀ ਹੋਰ ਚੱਕੇ। ਤੇ ਟੈਸਟ ਸੀਰੀਜ਼ ਦਾ ਮਤਲਬ ਇਹ ਹੁੰਦਾ, ਉਹ ਟੈਸਟ ਸੀਰੀਜ਼ ਨਹੀਂ ਹੁੰਦੀ ਭਾਈ ਮੈਂ ਉੱਥੇ ਪਾਤੀ ਟੈਸਟ ਸੀਰੀਜ਼, ਤੁਸੀਂ ਉੱਤਰ ਮਿਲਾ ਲਏ, ਬੰਦੇ ਨੂੰ ਪਤਾ ਹੀ ਨਹੀਂ ਬਈ ਕਿਹਦੇ ਵਿੱਚ ਕੀ ਕਰਨਾ, ਕਿਸ ਟਾਈਮ ਕੀ ਕਰਨਾ, ਕੀ ਤਿਆਰੀ ਚੱਲ ਰਹੀ ਹੈ, ਮੈਂ ਕਿੱਥੇ ਚੱਲ ਰਿਹਾ, ਕੀ ਚੱਲ ਰਿਹਾ, ਕੀ ਫਾਇਦਾ। ਚਲੋ ਅੱਗੇ ਚੱਲਦੇ ਹਾਂ ਜੀ, ਇਹਦੇ ਵਿੱਚ ਹਰਮੋਰ ਤਸਲੀਬਾ ਐੜਾ ਹੈ ਡਾਕਟਰ ਜਗਤਾਰ ਦੀ ਹੈ, ਬਾਕੀ ਸਾਰੀਆਂ ਸਰਜੀਤ ਪਾਤਰ ਦੀਆਂ। ਜੇ ਤੁਹਾਨੂੰ ਆ ਕੱਲੀ ਆ ਹਰਮੋਰ ਤਸਲੀਬਾ ਹੀ ਪਤਾ ਹੁੰਦਾ ਜਗਤਾਰ ਦੀ, ਤਾਂ ਹੀ ਕੱਢ ਦੇਣਾ ਸੀ ਤੁਸੀਂ ਕੁਐਸਚਨ, ਬਾਕੀ ਆਪਸ਼ਨ ਪੜ੍ਹਨ ਦੀ ਲੋੜ ਹੀ ਨਹੀਂ ਸੀ। ਇਸੀ ਕਾਰਨ ਚ ਹਰਮੋਰ ਤਸਲੀਬਾ ਪਾਇਆ ਸੀ ਭਾਈ, ਤਾਂ ਕਿ ਬੋਰਡ ਦੀ ਕਿਤਾਬ ਜਿਹਨੇ ਪੜ੍ਹੀ ਹੋਊਗੀ ਨਾ ਕੁਐਸਚਨ ਕੱਢ ਦੂਗਾ। ਨੰਬਰ 30, ਕਿਤਾਬ ਚੋਂ ਜਿਹੜੀ ਮੁਹੱਬਤ ਪੜ੍ਹੀ ਸੀ ਉਹ ਜੀਵਨ ਵਿੱਚ ਆਈ ਨਾ ਤੇਰੇ ਨਾ ਮੇਰੇ, ਕਾਵਿ 17 ਕਿਹੜੇ ਕਾਵਿ ਸੰਗ੍ਰਹਿ ਵਿੱਚ ਦਰਜ ਨੇ? ਊੜਾ ਹਵਾ 'ਚ ਲਿਖੇ ਹਰਫ, ਐੜਾ ਹਨੇਰੇ ਸੁਲਗ ਦੀ ਵਰਣਮਾਲਾ, ਈੜੀ ਬਿਰ ਖਰਜ ਕਰੇ ਸੱਸਾ ਲਫ਼ਜ਼ਾਂ ਦੀ ਦਰਗਾਹ। ਇਹ ਜਿਹੜੀ ਕਵਿਤਾ ਹੈ, ਅਗਰ ਆ ਕਿਸੇ ਨੂੰ ਨਹੀਂ ਆਉਂਦਾ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਬਾਈ, ਛੱਡਤਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕਿਉਂਕਿ ਕੁਐਸਚਨ ਥੋੜਾ ਮਿਆਰੀ ਸੀਗਾ ਬਈ, ਆਪਾਂ ਨੂੰ ਨਹੀਂ ਆ ਰਿਹਾ, ਕੋਈ ਕਵਿਤਾ ਪੁੱਛ ਲਈ ਔਰ ਆ ਪੁੱਛ ਲਿਆ ਬਈ ਆਹ ਕਿਹੜੀ ਚੋਂ ਹੈ, ਕੋਈ ਵੱਡੀ ਗੱਲ ਨਹੀਂ, ਆਪਾਂ ਕੁਐਸਚਨ ਇਹ ਨਹੀਂ ਆ ਰਿਹਾ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਨਾ ਹੀ ਆ ਬੋਰਡ ਦੇ ਸਿਲੇਬਸ 'ਚ ਹੈ ਔਰ ਨਾ ਹੀ ਆਪਣੇ ਨੋਟਸ 'ਚੋਂ ਹੈ, ਤਾਂ ਤੁਹਾਨੂੰ ਨਹੀਂ ਆ ਰਿਹਾ ਤਾਂ ਅਕਸਰ ਜਿਹੜੇ ਜਵਾਬ ਦੇ ਰਹੇ ਉਹ ਸਾਰੇ ਈ ਜਵਾਬ ਦੇ ਰਹੇ ਹੈ, ਮਤਲਬ ਹੱਥ ਖੜੇ ਹੈ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਸੁਣ, ਕੋਈ ਫਰਕ ਨਹੀਂ ਪਿਆ ਮੈਰਿਟ ਤੇ, ਆਪਣੇ ਟੈਸਟ ਦੀ ਮੈਰਿਟ 'ਤੇ ਫਰਕ ਨਹੀਂ ਪਿਆ, ਔਰ ਕੱਲ ਤੁਸੀਂ ਜਦੋਂ ਪੇਪਰ ਕਰੋਗੇ ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂਗਾ ਬਈ ਆ ਜੇ ਮੈਂ ਛੱਡ ਰਿਹਾ ਤਾਂ ਦੁਨੀਆ ਵੀ ਛੱਡ ਰਹੀ ਹੈ, ਔਰ ਇਹ ਛੱਡਣਾ ਬਣਦਾ ਹੈ। ਆਹ ਜਿਹੜੀ ਹੈ ਹਵਾ 'ਚ ਲਿਖੇ ਹਰਫ, 30ਵੇਂ ਦਾ ਊੜਾ ਹਵਾ 'ਚ ਲਿਖੇ ਹਰਫ ਉਸ ਤੋਂ ਸੰਬੰਧਿਤ ਹੈ। ਐਵੇਂ ਦੇਖੋ, ਜੇ ਇਹ ਜੇ ਕੁਐਸਚਨ ਮੈਂ 15 ਪਾ ਦਿੰਦਾ ਤੁਸੀਂ 15 ਛੱਡ ਦਿੰਦੇ, ਮੈਂ 25 ਪਾ ਦਿੰਦਾ ਹੋਰ ਔਖੇ 25 ਪਾ ਦਿੰਦਾ, ਮੈਂ ਕਹਿੰਦਾ ਜੀ ਫਲਾਣਾ ਸ਼ਬਦ ਕਿੰਨੀ ਵਾਰ ਆਇਆ ਦਾ, ਕਿਹੜੀ ਕਵਿਤਾ 'ਚ ਆਇਆ ਦਾ, ਇਹ ਜੇ ਊਟ ਪਟਾਂਗੇ ਜਿਵੇਂ RPSC ਵਾਲੇ ਬਣਾਉਂਦੇ ਹੈਗੇ ਆ, ਤੇ ਉਹ ਕੁਐਸਚਨ ਬਣਾ ਦਈਏ ਬੱਚਿਆਂ ਨੂੰ ਆਵੇ ਨਾ ਕਰੇ ਨਾ, ਤੇ ਉਹ ਇਸ ਕਾਰਨ ਪਰਹੇਜ਼ ਕੀਤਾ ਜਾਂਦਾ ਉਹ ਜੇ ਕੁਐਸਚਨਾਂ ਤੋਂ, ਕੋਈ ਦੋ ਚਾਰ ਹਰ ਵਾਰ ਪਾਏ ਜਾਂਦੇ ਆ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਜਾਏ, ਜਿੰਨੀ ਉਹ ਸੰਖਿਆ ਵਧੂਗੀ ਮੈਰਿਟ ਡਾਊਨ ਆ ਜੂਗੀ, ਜਿੰਨੀ ਉਹਨਾਂ ਦੀ ਸੰਖਿਆ ਘੱਟ ਹੋਊਗੀ ਮੈਰਿਟ ਉੱਤੇ ਚਲੀ ਜਾਊਗੀ, ਉਸ ਨਾਲ ਕੋਈ ਫਰਕ ਨਹੀਂ ਪੈਂਦਾ। ਫਰਕ ਇਸ ਨਾਲ ਪੈਂਦਾ ਹੈ ਕਿ ਆਪਾਂ ਜੋ ਤਿਆਰੀ ਕੀਤੀ ਹੈ ਉਹਦੇ ਵਿੱਚੋਂ ਆਪਣਾ ਗਲਤ ਨਹੀਂ ਹੋਣਾ ਚਾਹੀਦਾ, ਆਪਣੇ ਗੁਰਜੀਆਂ ਨੇ ਜੋ ਕਰਾਇਆ ਉਹ ਨੋਟਸ ਉਹਨਾਂ ਵਿੱਚੋਂ ਆਪਣਾ ਗਲਤ ਨਹੀਂ ਹੋਣਾ ਚਾਹੀਦਾ, ਆਪਾਂ 6ੀ ਤੋਂ ਲੈ ਕੇ 12ਵੀਂ ਦੀ ਕਿਤਾਬਾਂ ਪੜ੍ਹੀਏ ਉਹਨਾਂ ਵਿੱਚੋਂ ਆਪਣਾ ਗਲਤ ਨਹੀਂ ਹੋਣਾ ਚਾਹੀਦਾ, ਆਪਾਂ BA ਦੀਆਂ ਕਿਤਾਬਾਂ ਪੜ੍ਹੀਏ ਉਹਦੇ ਵਿੱਚੋਂ ਆਪਣਾ ਗਲਤ ਨਹੀਂ ਹੋਣਾ ਚਾਹੀਦਾ, ਇਸ ਘੇਰੇ ਤੋਂ ਆਪਾਂ ਨੂੰ ਸਿਲੈਕਸ਼ਨ ਨੰਬਰ ਮਿਲ ਜੂਗਾ, ਇਹਦੇ ਵਿੱਚੋਂ ਆਪਣਾ ਗਲਤ ਨਹੀਂ ਹੋਣਾ ਚਾਹੀਦਾ, ਇਸ ਤੋਂ ਬਾਹਰ ਕੋਈ ਆ ਜਾਂਦਾ ਆਪਣਾ ਗਲਤ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਆ, ਆਪਾਂ ਉਹਨੂੰ ਛੱਡ ਦਿੰਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਤੁਹਾਡੇ ਨਾਲ ਨਹੀਂ ਹੋ ਰਿਹਾ, ਉਹ ਅਧਿਕਤਰਾਂ ਨਾਲ ਹੀ ਹੋ ਰਿਹਾ। 32 ਨੰਬਰ, 31 ਨੰਬਰ ਬਾਈ, ਪੰਜਾਬ ਸੰਕਟ ਨਾਲ ਜੁੜੀਆਂ ਕਵਿਤਾਵਾਂ ਸੁਰਜੀਤ ਪਾਤਰ ਦੇ ਕਿਹੜੇ ਕਾਵਿ ਸੰਗ੍ਰਹਿ ਵਿੱਚ ਸ਼ਾਮਲ ਹੈ? ਲਫ਼ਜ਼ਾਂ ਦੀ ਦਰਗਾਹ, ਹਵਾ 'ਚ ਲਿਖੇ ਹਰਫ, ਬਿਰ ਖਰਜ ਕਰੇ ਹਨੇਰੇ ਸੁਲਗ ਦੀ ਵਰਣਮਾਲਾ। ਦੇਖੋ ਬਈ, ਆਹ ਜਿਹੜਾ ਕੁਐਸਚਨ ਦਾ ਉੱਤਰ ਆਪਾਂ ਨੂੰ ਆਉਣਾ ਚਾਹੀਦਾ ਬਈ, ਇਸ ਕਾਰਨ ਆਉਣਾ ਚਾਹੀਦਾ ਹੈ ਕਿਉਂਕਿ ਬਿਰਖ ਅਰਜ ਕਰੇ ਜਿਹੜਾ ਕਾਵਿ ਸੰਗ੍ਰਹਿ ਹੈਗਾ ਹੈ ਉਹ MA ਦੇ ਸਿਲੇਬਸ ਦੇ ਅੰਦਰ ਸ਼ਾਮਲ ਹੈ, ਜਦੋਂ MA ਦੇ ਸਿਲੇਬਸ ਦੇ ਅੰਦਰ ਜਿਹੜੀ ਕਿਤਾਬ ਸ਼ਾਮਲ ਹੈ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ MA ਦੇ ਸਿਲੇਬਸ ਦੇ ਅੰਦਰ ਫਲਾਣੀ ਕਿਤਾਬ ਹੈ, ਫਲਾਣੀ ਕਹਾਣੀ, ਨਾਵਲ, ਨਾਟਕ, ਇਕਾਂਗੀ ਜੋ ਵੀ ਹੈਗੀ ਹੈ ਆਪਾਂ ਨੂੰ ਪਤਾ ਹੋਣਾ ਚਾਹੀਦਾ ਇਹਦੇ ਅੰਦਰ ਆਹ ਸਬਜੈਕਟ ਹੈਗਾ, ਇਹਦੇ ਅੰਦਰ ਆਹ ਚੀਜ਼ ਹੈਗੀ ਹੈ, ਬਿਰ ਖਰਚ ਕਰੇ ਇਹਦੇ ਵਿੱਚ ਪੰਜਾਬ ਸੰਕਟ ਤੋਂ ਸੰਬੰਧਿਤ ਜਿਹੜੀਆਂ ਕਵਿਤਾਵਾਂ ਨੇ ਉਹ ਲਿਖੀਆਂ ਗਈਆਂ ਆਪਣੇ ਸਿਲੇਬਸ ਦੇ ਅੰਦਰ ਹੈ, ਆਪਾਂ ਨੂੰ ਪਤਾ ਹੋਣਾ ਚਾਹੀਦਾ MA ਦੇ BA ਦੇ ਸਿਲੇਬਸ ਦੇ ਅੰਦਰ ਆਹ ਕਿਤਾਬ ਲਿਖਦੀ ਹੈ ਔਰ ਇਸ ਕਿਤਾਬ ਦੇ ਅੰਦਰ ਆਹ ਚੀਜ਼ਾਂ ਹੈਗੀਆਂ, ਆਹ ਕਹਾਣੀ ਹੈ, ਇਸ ਕਹਾਣੀ ਦਾ ਲੇਖਕ ਆਹ, ਇਸ ਕਹਾਣੀ ਦੇ ਆਹ ਪਾਤਰ ਹੈ, ਨਾਵਲ ਹੈਗੇ ਹੈ,
आपां सारियां कहानियां नावल तां आपां हर एक नावल कहानी जिहड़ी है उह कहड़ियां कहड़ियां याद करांगे, परंतु अपने कोल पता है नौवीं छठी तो लैके बीए तक सैकंड ग्रेड लई, छठी तो लैके एमए तक फर्स्ट ग्रेड लई कहानी नावल नाटक एकांगी गिणतियां भी है वह गिणती दे गए है। उन्होंने हर बार भावे चार क्वेश्चन आन भला दस आन भला पंद्रह आन आते हैं, उन्होंने अपना गलत नहीं होना चाहिए, आपको पता होना चाहिए। जे आप नहीं पता आप घेरा वो नहीं बनाया हो अजे तक कि आप जेड़ा नंबर है सिलेक्शन नंबर टच कर सकी घेरे वधाओ भाई। घट तो घट मैं क्या है बी इना तो पढ़ना पवेगा। कत्तक कुंजा पाप दे सोयले रक्त बूंदा राग रिश्मा काव्य संग्रह किसकी रचना है? प्रोफेसर पूरन सिंह, एड़ा सुरजीत पात्र, ईडी प्रीतम सिंह सफीर, सस्सा बाबा बलवंत। ठीक है जी, कत्तक कुंजा पाप दे सोयले रक्त बूंदा राग रिश्मा है जी प्रीतम सिंह सफीर दियां रचनावां ने, काव्य संग्रह ने प्रीतम सिंह सफीर। नंबर 33, प्रीतम सिंह सफीर की कविता विच केड़े झुका खास तौर पर देखे जा सकते हैं? रहस्यवाद, रोमांसवाद, प्यार, उपरोक्त सारे। तां प्रीतम सिंह सफीर ने रहस्यवाद बारे कविता, रोमांसवाद बारे, प्यार बारे, सारे बारे कवितावां लिखियां उपरोक्त सभी। 34 नंबर, हुण जिवें 33 नंबर वाले क्वेश्चन है ना, बड़ा सरल क्वेश्चन है, यह बड़ा सरल सरल, बस इस कारण दिता है भाई जवाकों की 40 टुट जाए। 40% वाला ना, 40% वाला है, जे एक बार 40% टुटनी है तो आराम नाल कम से कम 30% या 40% क्वेश्चन है जे होणगे जिहड़े आराम नाल जवाकों नूं आ जाण। 30% तो आराम नाल होणगे जिहड़े आ जाण ताकि 40 है उहदी टुट जाए भाई, क्योंकि एवें सरकार नहीं चाहेगी भाई किसी एक बंदे की 40% ना टुटे और वैकेंसी खाली चली जाए, एवें थोड़ी सरकार करूगी। सरकार ने तो बंदे लाने वास्ते बनाए है, इहदा पेपर नहीं बनेगा भाई 40% ही ना बन, किसी का ही ना बन। अगले कहना लो जी पेपर ही फिर तो दोबारा कराना पै जूगा सरकार नू, भाई बंदे नू तो एससी का ध्यान रखा जाऊगा कि 40% तो उत्ते मैरिट रहे, इस तो थोड़ा तुसी निश्चिंत रहो भाई। भला 40% तो उत्ते जिन्हें भी बंदे होने उन्होंने सारे ही किया सिलेक्शन हो जाए, अगर पेपर वाहवा औखा आंदा तो, जे सौखा आंदा तो अड गल है, परंतु इन्ना औखा नहीं आऊगा भाई। 20 बच्चों के भी 40% ना बनने या 40 बच्चों के भी 40% ना बनन, नहीं ऐसा नहीं होएगा। 34 नंबर, प्रोफेसर पूरन सिंह दा पंजाब प्यार प्रगट हुंदा है इत्थों दे ऊड़ा जीवन ते दरिया ऐड़ा खूह ते त्रिंजण ईड़ी सरात ते गिरा एहरना ते कुमारना हल वाउंदे जट ते कमी रुझे कामे ते लोक नायक नायकावां। इहदे दसणा सी ऊड़ा ऐड़ा ईड़ी ससा ਕਿਹੜਾ ਸਹੀ ਹੈ? 34 ਨੰਬਰ ਐੜਾ ਸਹੀ ਹੈ ਬਈ, ਇਹਦਾ ਐੜਾ। ਅਰੇ ਬਈ ਪੰਜਾਬ ਪੂਰਨ ਸਿੰਘ ਦੀਆਂ ਜਿਹੜੀਆਂ ਕਵਿਤਾਵਾਂ ਨੇ ਤੁਸੀਂ 11ਵੀਂ 12ਵੀਂ ਵਿੱਚ ਪੜ੍ਹੀਆਂ ਹੋਣੀਆਂ ਨੇ। 12ਵੀਂ ਦੀ ਕਿਤਾਬ ਦੇ ਅੰਦਰ ਦਰਿਆ ਦੇ ਬਾਰੇ ਵੀ ਹੈ, ਖੂਹ ਦੇ ਬਾਰੇ ਵੀ ਹੈ, ਐਰਨਾ ਦੇ ਬਾਰੇ, ਘੁਮਿਆਰਨਾ ਬਾਰੇ, ਹੱਲ ਵਾਹੁਣ ਵਾਲੇ। ਅਰੇ ਹੱਲ ਵਾਹੁਣ ਵਾਲੇ ਕਵਿਤਾ ਹੈ ਨਾ, ਤੇ ਕੌਮੀ ਜੱਟ ਦੇ ਲੋਕ ਨਾਇਕ ਨਾਇਕਾਵਾਂ ਵਾਲੇ ਸਾਰਿਆਂ ਬਾਰੇ ਹੈ ਭਾਈ। ਅਰੇ ਦਿਸਿਆ ਹੀ ਨਹੀਂ ਸੀਗਾ, ਓ ਹੋ ਹੋ ਹੋ, ਇੱਕ ਬੰਦੇ ਕਮੈਂਟ ਕਰਦਾ ਸਰ ਅਸੀਂ ਦੇਖਿਆ ਹੀ ਨਹੀਂ। ਅਰੇ ਮੈਂ ਹਰ ਵਾਰ ਆਹੀ ਗੱਲ ਕਰਨਾ, ਕੋਈ ਗੱਲ ਨਹੀਂ, ਬਹੁਤ ਵਧੀਆ ਕੀਤਾ ਤੁਸੀਂ ਅਜਿਹਾ ਕਮੈਂਟ ਕੀਤਾ। ਰਿਕਾਰਡਿੰਗ ਵਾਲੇ ਬੱਚੇ ਵੀ ਆ ਧਿਆਨ ਰੱਖਣ, ਪੇਪਰ ਹੈ ਨਾ ਪੇਪਰ ਵਿੱਚ ਥੱਲੇ ਅਗਰ ਆਪਸ਼ਨ ਹੈ ਤਾਂ ਭਾਈ ਉਹ ਵੀ ਧਿਆਨ ਚ ਰੱਖਣੇ ਆ, ਥੱਲੇ ਆਪਸ਼ਨ ਹੈ ਉਹ ਵੀ ਧਿਆਨ ਚ ਰੱਖਣੇ ਆ। ਪੇਪਰ ਦਾ ਇੱਕ ਇੱਕ ਅੱਖਰ ਆਪਾਂ ਬੜੇ ਪਿਆਰ ਨਾਲ ਬਰੀਕ ਨਾਲ ਪੜ੍ਹਨਾ, ਪੂਰਨ ਸਚੇਤ ਹੋ ਕੇ, ਪੂਰਨ ਸਚੇਤ ਹੋ ਕੇ ਆਪਾਂ ਪੇਪਰ ਕਰਨਾ ਹੈਗਾ। ਪੇਪਰ ਦੇ ਵਿੱਚ ਹੈ ਜੀ ਕੋਈ ਗੁਸਤਾਖੀ ਹੈ ਜਿਹੜੀ ਉਹ ਆਪਣੇ ਟੈਸਟ ਦੇ ਵਿੱਚ ਮਾਫ਼ ਹੋ ਜਾਏਗੀ, ਪੇਪਰ ਚ ਸਾਰੀ ਜ਼ਿੰਦਗੀ ਵਾਸਤੇ ਪਛਤਾਉਣਾ ਪਊਗਾ। ਮੈਂ ਨਹੀਂ ਚਾਹੁੰਦਾ ਕਿ ਮੇਰਾ ਬੱਚਾ, ਮੇਰਾ ਸਟੂਡੈਂਟ, ਮੇਰਾ ਸਾਥੀ ਜਿਹੜਾ ਮੇਰੇ ਕੋਲ ਪੜ੍ਹ ਰਿਹਾ ਉਹਨੂੰ ਇਹ ਛੋਟੀਆਂ ਮੋਟੀਆਂ ਸਿਲੀ ਮਿਸਟੇਕਾਂ ਲਈ ਮੈਂ ਬਾਰ ਬਾਰ ਟ੍ਰੈਂਡ ਕਰਦਾ ਕਿ ਸਿਲੀ ਮਿਸਟੇਕ ਨਹੀਂ ਕਰਨੀ, ਆਰਾਮ ਨਾਲ ਪੜ੍ਹੋ, ਧਿਆਨ ਨਾਲ ਪੜ੍ਹੋ, ਗੌਰ ਨਾਲ ਪੜ੍ਹੋ, ਗਲਤ ਨਹੀਂ ਹੋਣਾ ਚਾਹੀਦਾ। ਜਿਹੜਾ ਨਹੀਂ ਆਉਂਦਾ ਉਹ ਗਲਤ ਹੋ ਗਿਆ, ਕੋਈ ਦੁੱਖ ਵਾਲੀ ਗੱਲ ਨਹੀਂ, ਪਰ ਜਿਹੜਾ ਆਉਂਦਾ ਉਹ ਗਲਤ ਹੋ ਗਿਆ, ਬੜਾ ਦੁੱਖ ਹੁੰਦਾ ਬੰਦੇ ਨੂੰ। ਇਹਦੇ ਵਿੱਚ ਐਡ ਹੈ ਭਾਈ, ਸਾਰੀ ਸਹੀ ਹੈ ਬਈ, ਇਹ ਸਾਰੀਆਂ ਚੀਜ਼ਾਂ ਹੈਗੀਆਂ ਉਹਦੀ ਕਵਿਤਾਵਾਂ ਦੇ ਵਿੱਚ। ਚਲੋ 35 ਨੰਬਰ ਕਰਦੇ ਹਾਂ, ਇਹਨਾਂ ਚੋਂ ਕਿਹੜਾ ਕਾਵਿ ਸੰਗ੍ਰਹਿ ਧਨੀ ਰਾਮ ਚਾਤ੍ਰਿਕ, ਚੰਦਨਵਾੜੀ, ਜੰਦਰੇ, ਕੇਸਰ ਕਿਆਰੀ ਕਿਹੜਾ ਨਹੀਂ ਹੈ ਭਾਈ ਦੱਸੋ?
बी ऑप्शन आ रहा है, जंदरे। सही गल है, जंदरे। जयमीर, जयमीर जंदरे। आ भैया प्रोफेसर पूरन सिंह, प्रोफेसर पूरन सिंह का है जंदरे जयमीर, ये धनी राम चात्रक का नहीं है। 35वें दबी, 36 नंबर। चंदनवाड़ी काव्य संग्रह दा सूफी काना नालों मुख्य फर्क की है? निजी रंगन, कुदरत वर्णन, सूफियाना भाव का प्रगटा, इन्हों विचों कोई नहीं। सी भाई, थोड़ा सौखा पाता सी ताकि, परंतु फिर भी कोई दिक्कत वाली गल नहीं। की फर्क है? सूफी काना सूफी भाव है, ते आई फर्क है भाई, ईड़ा सूफी काना भावों का प्रगटा, आही फर्क है। 36 का सी, बिल्कुल सही, बिल्कुल सही तरीके ना तुसी पेपर सही करता है भाई। 36वें का सी करना सी भाई, चंदनवाड़ी चोरिन दे विच ना सूफी खानी पावन का प्रगटा है किता होया है। चलो सूफी खाना का विशा एवं आप विश्लेषण करते हैं, कोई एक अद्धा गलत भी हो जाता है तो कोई चक्कर वाली गल नहीं, आपको डरना नहीं है। ओवरऑल जो आप लास्ट च पहुंचा ना तो आप विश्लेषण करते 80% अपने सही होंगे, 50-50 वाले। बाकी तो जेडे सही है आप पूरे, जेड़ा बिल्कुल ही बंदे नूं पता भी आ तां मेरा सही है, उन्हां विचों तां सिर्फ 1% गलत हुंदे है, गलत जरूर हुंदे है, 1% गलत हुंदे है, परंतु 50-50 वाले जिन्ने करोगे उहदे च रेशियो है जेड़ा आऊगा लास्ट च 80% प्लस वाला आऊगा। चलो जी, सूफी खाने का विषय है निजी रंगन, कुदरत वर्णन, अध्यात्मक रंगन या निजी प्रेम। सूफी खाना के अंदर हैगी है अध्यात्मक रंगन, सारे की गल सही है भाई, सूफियाना रंगन है उहदे च, सूफियाना भावों का प्रगटा है, अध्यात्मक रंगन है उसके अंदर हैगी है। 38 नंबर, मुख्य तौर पर प्रोफेसर मोहन सिंह केड़ी काव्य धारा नाल जुड़िया कवि है? यथार्थवादी, प्रगतिवादी, प्रयोगवादी, अस्तित्ववादी। प्रगतिवादी, क्योंकि मोहन सिंह, प्रोफेसर मोहन सिंह प्रगतिवादी रोमांसवादी धारा का कवि है, प्रगतिवादी रोमांसवादी धारा का कवि है। रोमांसवादी इतने लिखा नहीं हुआ, ऑप्शन नहीं आया, और ऑप्शन के आया प्रगतिवादी, तो प्रगतिवादी सही है। ऐड़ा ये 2011 वाले पेपर च भी आया था। नंबर 39, प्रोफेसर मोहन सिंह ने केड़े काव्य रूप से हाथ जमाया? वृतांत कविता, रुबाई, गीत, महाकाव्य, सस्सा नजम ते सारे। अरे भाई, अरे ओ हो, सिली मिस्टेक, सिली मिस्टेक होगी, सिली मिस्टेक बिल्कुल नहीं करनी, दोबारा देखनी है। प्रोफेसर मोहन सिंह ने केड़े काव्य रूपां ते हाथ जमाया? बरीकी नाल प्रश्न नु पढ़ना सीगा भाई। ऊड़ा वृतांत कविता, ऐड़ा रुबाई ते गीत, ईड़ी महाकाव्य, जेड़ा सस्सा है, सस्सा उन्हें च लिखे नजम ते सारे, नजम ते उपरोक्त सभी, नजम अते सारे। अरे भाई, इस दे उत्ते किसी दा गया ही नहीं, किसी दा गया ही नहीं। ओए होए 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 होए, अरे भाई अथे देखो ना, ओहो, अरे और ओहो ना करो प्लीज। वैसे ये की कहते हैं कि फिर दोबारा सचेत नहीं सी, फिर दोबारा सचेत नहीं सी, सिली मिस्टेक भाई। बड़ा मनु बड़ा अफसोस होता है, मैं लगातार आज 10वां टेस्ट है और आप सिली मिस्टेक कर रहे हैं। नहीं भाई नहीं, देखो 40 आप 45 क्वेश्चन किए हैं, 2 सिली मिस्टेक हो गई। अरे आप 150 क्वेश्चन करांगे, 4 × 16 8 सिली मिस्टेक हो जाएगी। 8 सिली मिस्टेक का मतलब 16 नंबर, 16 नंबर बहुत ज्यादा है। जे 45 चो आप मान के चलते हैं किसी तो एक सिली मिस्टेक हुई है, दूजे तो दूजी सिली मिस्टेक हुई है, आप ये मान के चलते हैं। आज का रिकॉर्ड जरा देखते हैं भाई, 40 क्वेश्चन किए, एक तो फलानी सिली मिस्टेक होगी, एक तो दूजे क्वेश्चन सिली मिस्टेक होगी। 40 प्रश्नों पर एक सिली मिस्टेक, 150 क्वेश्चनों पर 4 सिली मिस्टेक या 3.5 सिली मिस्टेक, 7 नंबर बनते हैं, 7 नंबर, 7 और 7 का तीजा हिस्सा 2.25, 9.5 प्रश्नों का घाटा बिना काम तो, बिना काम तो 9.5 नंबर मैरिट च आप थले चले गए बिना काम तो। अधिकतर मैं लोगों नूं आ सुनदे वेखे है कि भाई मैं 2 नंबर तो रह गया, मैं 4 नंबर तो रह गया, मैं 5 नंबर तो रह गया। मैं उन्हें एक ही गल कहना, वीर जी दोबारा पेपर चको, पेपर दे विच देखो किनिया सिली मिस्टेक सी।
किन्ना तुसी सचेत नहीं रहे। अरे तुसी सचेत रहिंदे तां एक नंबर दो नंबर दा कदे तुहाडे काटा नहीं पैना सीगा। और मेरा तुहाडे नाल वादा है, जिहड़ा भी रिकॉर्डिंग देख रहा भला ऑनलाइन रोज आ रहा है, सिली मिस्टेक पेपर दे अंदर नहीं होण दांगा। परंतु हाँ, कई बच्चों ने आदत ही बना ली, जिन्हें आदत ही बना ली कि छड्डो गुरु जी तां बोलदे आपणे लगे रहो भैया, ते फिर उस बच्चे नाल एवें हो सकदा है कि भाई वह सत्त अठ नंबर तो रह जाए। अज का जिहड़ा विश्लेषण किया है उसके आधार से टोटल जो 150 नंबर के 150 क्वेश्चन होंगे तो आपू घाटा पाना सी 9.25 नंबर का, बहुत वड्डा घाटा है। कैलकुलेशन करके देखियो बहुत भारी पै जाती है। सिली मिस्टेक तो पूरे 150 चो एक भी नहीं होनी चाहिए। हजे तक मैं जिन्हें भी बार मेरा सिलेक्शन होया इसी कारण होया, सिली मिस्टेक जीरो है, जीरो सिली मिस्टेक। 150 क्वेश्चन कर देने हैं पर 150 क्वेश्चन के विचों एवें नहीं होंदा भाई एक सिली मिस्टेक हो जाए, बर्दाश्त नहीं है। जो रैंक लैना टॉप रैंक लैना है तो यह जी छोटिया मोटिया गलतियां नहीं ध्यान किया, बिल्कुल सही गल है, अगे तो ध्यान रखना है, सारे ध्यान रखना है, जो रिकॉर्डिंग देख रहे हो भी ध्यान रखना है, कोई दिक्कत नहीं। नंबर 40 आता फ्री का सी, अपना सही होना सी और जो की गलत हो गया, यानी कि 2.25 नंबर का काटा बिना काम तो, और 2.25 नंबर लेने बड़े औखे है। 40 नंबर, अपनी कविता के पहले पड़ा समय अमृता प्रीतम किस लहर नाल जुड़ी विखाई दिंदी है, ऊड़ा अस्तित्ववाद, ऐड़ा प्रगतिवाद, ईड़ी आदर्शवाद, सस्सा रवायती धार्मिक ते रोमांचक। सही है भाई, शुरू शुरू शुरुआती दौर से अपने प्यो नाल वो जुड़ी हुई सी, ਤਾਂ ਉਸ ਕਾਰਨ ਰਵਾਇਤੀ ਧਾਰਮਿਕ ਤੇ ਰੋਮਾਂਚਕ ਭਾਵ ਉਹਦੀ ਕਵਿਤਾਵਾਂ ਦੇ ਅੰਦਰ ਆਪਾਂ ਨੂੰ ਵੇਖਣ ਨੂੰ ਮਿਲਦੇ ਆ ਭਾਈ, ਤਾਂ ਸੱਸਾ ਹੈ ਜਿਹੜਾ ਉਹ ਸਹੀ ਹੈ। 41 ਅੰਮ੍ਰਿਤਾ ਪ੍ਰੀਤਮ ਦੇ ਦੂਜੇ ਪੜਾਅ ਦੀ ਕਵਿਤਾ ਵਿੱਚ ਸ਼ਾਮਿਲ ਹੈ, ਊੜਾ ਰਵਾਇਤੀ ਧਾਰਮਿਕ ਤੇ ਰੋਮਾਂਚਕ, ਐੜਾ ਪ੍ਰਗਤੀਵਾਦ, ਈੜੀ ਨਿੱਜੀ ਪੀੜ ਤੋਂ ਲੋਕ ਪੀੜ, ਸੱਸਾ ਬੋਧਕ ਅਨੁਭਵ ਦਾ ਪ੍ਰਗਟਾ। ਠੀਕ ਹੈ ਬਾਈ, ਸਾਰਿਆਂ ਦਾ ਸਹੀ ਹੈ। ਨਿੱਜੀ ਪੀੜ ਤੋਂ ਲੋਕ ਪੀੜ ਹੈ ਜੋ ਉਹ ਦੂਜੇ ਪੜਾਅ ਦੇ ਉੱਤੇ ਇਹਦੇ ਆਉਂਦੀ ਹੈ ਭਾਈ। ਨੰਬਰ 42 ਡਾਕਟਰ ਹਰਭਜਨ ਸਿੰਘ ਨੂੰ ਮੁੱਖ ਤੌਰ ਤੇ ਇਹਨਾਂ ਚੋਂ ਕਿਹੜੀ ਸ਼੍ਰੇਣੀ ਦੀ ਕਵੀਆਂ ਵਿੱਚ ਰੱਖਿਆ ਜਾਂਦਾ ਹੈ, ਊੜਾ ਪ੍ਰਗਤੀਵਾਦੀ, ਐੜਾ ਅਧਿਆਤਮਵਾਦੀ, ਈੜੀ ਸਹਿਜਵਾਦੀ, ਸੱਸਾ ਤਰਕਵਾਦੀ। ਠੀਕ ਹੈ ਜੀ, ਹਰਭਜਨ ਸਿੰਘ ਹੈ ਉਹ ਸਹਿਜਵਾਦੀ ਕਵੀ ਹੈ, ਈੜੀ ਸਹੀ ਹੈ, ਸਭ ਦਾ ਸਹੀ ਹੈ। 42 ਨੰਬਰ ਤੋਂ ਬਾਅਦ 43 ਨੰਬਰ, ਡਾਕਟਰ ਹਰਭਜਨ ਸਿੰਘ ਅੰਮ੍ਰਿਤਾ ਮੋਹਨ ਸਿੰਘ ਦੀ ਪਰੰਪਰਾ ਦਾ ਇੱਕ ਅੰਗ ਹੈ, ਇਸ ਦਾ ਪਤਾ ਕਿਹੜੇ ਕਾਵਿ ਸੰਗ੍ਰਹਿ ਦੇ ਗੀਤਾਂ ਵਿੱਚੋਂ ਲੱਗਦਾ ਹੈ। वैसे वह नहीं है, अंग नहीं है, उनका अड्डा सोझवादी है और रोमांसवादी प्रगतिवादी है, परंतु हरभजन सिंह की कि काव्य संग्रह है जिंदे चो विच ओ ए झलकदा है उनके अंदर, ऊड़ा लाशा, ऐड़ा अधरैणी, ईड़ी सड़क दे सफे ते, सस्सा ना तुपे ना छावे। नंबर 43 ठीक है भाई, जिन्होंने छड़ता बहुत वधिया, कई ने छड़िया तो कई ने छड़िया, तो मतलब क्वेश्चन ही यह जहाँ छड़न वाला भाई, बिना काम तो हाथ पाने का कोई फायदा नहीं, किसी ने हाथ नहीं पाया, कोई दिक्कत वाली गल नहीं। यह जे क्वेश्चन पेपर के अंदर जेडे कितने भी तुम पढ़े नहीं हो, जिस बारे कोई अंदाजा नहीं, कोई विश्लेषण, कोई थोड़ा भो नहीं पै रहा, पंगे लैन की कोई लोड़ नहीं है, छड़ दो। 43वें का है ऊड़ा लाशा, लाशा के अंदर है जो ये अमृत मोहन परंपरा तो प्रभावित जापता है, कई विद्वानों का आ मत है, परंतु हरभजन सिंह सोहजवादी कवि है और वह रोमांसवादी प्रगतिवादी धारा के कवि है अमृता मोहन। नंबर 44 डॉक्टर हरभजन सिंह साहित्य अकादमी का इनाम उसके कि काव्य संग्रह तो प्राप्त होया, ऊड़ा ना धुप्पे ना छावे, ऐड़ा मैं जो बीत गया, ईड़ी रुख तेरी सी, सस्सा मावा तिया। 44 नंबर सारे का सही है भाई, ऊड़ा ना धुप्पे ना छावे, बिल्कुल सही। 45 नंबर डॉक्टर हरभजन सिंह ने इन्हों चो कि कविता सिख इतिहास से आधारित है, केवल श्रद्धांजलि, कच सूतक, तेरे हजूर मेरी दास्तान, या सारे। तो इन बी सारी है भाई, सारे उपरोक्त सारे है भाई, उपरोक्त सभी हैगा है, उपरोक्त सारे अपना बिल्कुल सही है। वैसे हजे तक इन्ने पेपर होए है, किसी भी पेपर दे विच, किसी भी पेपर दे विच एवें एग्जामिनर ने नहीं किया भाई उपरोक्त सारे लिखिया होवे और उपरोक्त सारे ऑप्शन च ना होवे, इवें करदे ने एग्जामिनर भाई, इस बार कर देण तां अटकल है। फिर तुसीं कहो गुरु जी
ਹੁਣ ਅਗਲੇ ਦਾ ਤਾਂ ਮੈਨੂੰ ਪਤਾ ਨਹੀਂ, ਪਿਛਲਿਆਂ ਦੀ ਮੈਂ ਦੱਸਤੀ, ਪਿਛਲੇ ਸਾਰੇ ਪੇਪਰ ਚੱਕ ਕੇ ਦੇਖ ਲਓ, ਅਗਰ ਤੁਸੀਂ ਕਿੱਥੇ ਵੀ ਐਵੇਂ ਆ ਜੇ ਤੁਹਾਨੂੰ 50-50 ਦੇ ਵਿੱਚ ਉਪਰੋਕਤ ਸਾਰੇ ਨਾਲ ਕੋਈ ਦੂਜਾ ਪੜ ਰਿਹਾ ਤਾਂ ਉਪਰੋਕਤ ਸਾਰੇ ਆਪਾਂ ਨੂੰ ਕਰ ਦੇਣਾ ਚਾਹੀਦਾ ਭਾਈ, ਉਪਰੋਕਤ ਸਾਰੇ ਨਾਲ। ਜਿਵੇਂ ਇੱਥੇ ਇੱਕ ਬੱਚਾ ਸੀਗਾ, ਉਹਦਾ COD ਦੇ ਵਿੱਚ ਜੂਝ ਰਿਹਾ ਸੀ, ਮੈਂ ਸੀ ਲਾਵਾਂ ਕਿ ਡੀ ਲਾਵਾਂ। ਹਾਂ, ਜੇ ਉਪਰੋਕਤ ਸਾਰਿਆਂ ਦੇ ਇਲਾਵਾ ਉਹ ਹੋਰ ਦੋ ਆਪਸ਼ਨਾਂ ਦੇ ਵਿੱਚ ਹੈ ਤਾਂ ਉਹਨੂੰ ਕੀ ਕਹਿੰਦੇ, ਉਹਨਾਂ ਦੋਨਾਂ ਚ ਵੱਲ ਵਧਣਾ। ਪਰੰਤੂ ਜਿੱਥੇ ਉਪਰੋਕਤ ਸਾਰੇ ਨਾਲ ਆਪਣਾ ਦੂਜਾ ਪੜ ਰਿਹਾ, ਆਪਣਾ ਝੁਕਾ ਹੈ ਜਿਹੜਾ, ਉਹ ਉਪਰੋਕਤ ਸਾਰੇ ਦੀ ਤਰਫ ਰਹਿਣਾ ਚਾਹੀਦਾ ਹੈ ਭਾਈ। ਪਰੰਤੂ ਜੇ ਹਾਂ ਤੁਸੀਂ ਕਨਫਰਮ ਹੋ, ਫਿਰ ਆਪਾਂ ਉਪਰੋਕਤ ਸਾਰੇ ਤਰਫ ਨਹੀਂ ਜਾਣਾ, ਫਿਰ ਉਹੀ ਲਾਣਾ ਜਿਸ ਬਾਰੇ ਆਪਾਂ ਕਨਫਰਮ ਹੈ। ਹਾਂ, ਜੇ 50-50 ਆ ਗਈ, ਪੜੰਤ ਹੋ ਗਈ, ਕੁਛ ਇਹ ਜਿਹਾ ਹੋ ਗਿਆ, ਤਾਂ ਆਪਾਂ ਉੱਧਰ ਮੂਵ ਕਰਨਾ। ਐਵੇਂ ਨੀ ਗੁਰਜੈਨ ਦੱਸਤਾ ਜੀ ਉਪਰੋਕਤ ਸਾਰੇ ਕਰਨਾ, ਲਾ ਦੋ ਸੀ ਕੁਸ਼ਚਨ ਪੜ੍ਹਨਾ ਹੈ, ਠਾ ਦੇਣੀ, ਐਵੇਂ ਨੀ ਕਰਨਾ। ਦੇਖਣਾ ਉਪਰੋਕਤ ਸਾਰੇ ਹੈ ਜਾਂ ਨਹੀਂ ਹੈ, ਜੇ ਆਪਾਂ ਨੂੰ ਨਹੀਂ ਜਚਦਾ, ਆਪਾਂ ਨੂੰ ਲੱਗਦਾ ਕਿ ਨਹੀਂ ਆ ਨਹੀਂ ਹੋ ਸਕਦਾ, ਉੱਤਰ ਆ ਹੈ ਤਾਂ ਉਹੀ ਲਓ। ਜੇ ਕਿਤੇ 50-50 ਚ ਫਸ ਗਏ, ਉਦੋਂ ਆ ਡਿਸੀਜਨ ਲੈਣਾ। ਹਾਂਜੀ, ਜਿਹੜਾ ਅੱਜ ਦਾ ਪੇਪਰ ਹੈ ਉਹਦੇ ਵਿੱਚ ਸਿਰਫ ਕੀ ਕਹਿੰਦੇ ਆ ਕਿ 5-6 ਕੁਸ਼ਚਨ ਅਜੇ ਸੀਗੇ ਜਿਹੜੇ ਆਪਾਂ ਨੂੰ ਨਹੀਂ ਆਣੇ ਚਾਹੀਦੇ। ਲਗਭਗ ਇਸ ਦਾ ਜਿਹੜਾ ਸਕੋਰ ਹੈ, ਬਣਦਾ ਸਕੋਰ ਹੈ ਆਪਣਾ, ਉਹ 40 ਨੰਬਰ, 40 ਕੁਸ਼ਚਨ ਆਪਣੇ ਸਹੀ ਹੋਣੇ ਚਾਹੀਦੇ ਸੀ ਭਾਈ ਇਸ ਵਿੱਚ, ਠੀਕ ਹੈ। 5 ਕੁਸ਼ਚਨ ਅਗਰ ਕਿਸੇ ਦੇ ਗਲਤ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਗਰ ਕਿਸੇ ਦੇ 39 ਵੀ ਹੈ ਤਾਂ ਵੀ ਉਹਦੀ ਤਿਆਰੀ ਵਧੀਆ ਭਾਈ। 45 ਕੁਸ਼ਚਨਾਂ ਦੇ ਅੰਦਰੋਂ ਅਗਰ ਕਿਸੇ ਦੇ 39 ਕੁਸ਼ਚਨ ਸਹੀ ਹੈ, ਠੀਕ ਹੈ, 40 ਕੁਸ਼ਚਨ ਸਹੀ ਹੈ, ਬੜੀਆ ਤਿਆਰੀ ਹੈ ਉਹਨਾਂ ਦੀ, ਬੜੀਆ ਤਿਆਰੀ ਹੈ। ਜਿਹੜੀ ਇਹਨਾਂ ਦੀ ਇੱਥੋਂ ਘੱਟ ਹੈ, ਜਿਹੜੇ ਬਈ ਇਸ ਤੋਂ ਘੱਟ ਹੈ ਜਿਹਨਾਂ ਦੇ, ਉਹ ਥੋੜੀ ਤਿਆਰੀ ਚੱਕੋ ਬਈ, ਤਿਆਰੀ ਚੱਕੋ। ਜਿਹਦੇ 35 ਤੋਂ 20 ਥੱਲੇ ਹੈ ਉਹਨੂੰ ਕਾਫੀ ਪੜ੍ਹਨ ਦੀ ਲੋੜ ਹੈ, ਹੋਰ ਜ਼ਿਆਦਾ ਪੜ੍ਹੇ। ਉਸ ਦਿਨ ਪੇਪਰ ਕੇ ਜਾਣਦਾ ਹੈ ਕੀ ਸਿਸਟਮ ਹੈ, ਉਹ ਉਸ ਦਿਨ ਦੇ ਉੱਤੇ ਡਿਪੈਂਡ ਕਰੇਗਾ, ਆਪਾਂ ਐਵੇਂ ਨਹੀਂ ਕਹਿ ਸਕਦੇ। ਪਰੰਤੂ ਜਿਹਦੀ ਆਪਣੇ ਕੋਲ ਸਮਾਂ ਪਿਆ 2 ਮਹੀਨੇ, ਦੱਬ ਕੇ ਤਿਆਰੀ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹਦੀ ਬੜੀਆ ਤਿਆਰੀ ਹੈ, ਤਿਆਰੀ ਨੂੰ ਮੇਨਟੇਨ ਰੱਖੇ, ਬਾਰ ਬਾਰ ਰੀਡਿੰਗ ਦੇਵੇ, ਔਰ ਜਿਹਦੀ ਘੱਟ ਤਿਆਰੀ ਹੈਗੀ ਹੈ ਉਹ ਆਪਣੀ ਤਿਆਰੀ ਉੱਤੇ ਜ਼ੋਰ ਦੇਵੇ ਭਾਈ। ਜਿਹਦੀ ਯਾਨੀ ਕਿ ਅਧਿਕਤਰ ਜਿਹੜੇ ਬੱਚੇ ਸੀਗੇ ਉਹਨਾਂ ਦੇ ਮੇਰੇ ਹਿਸਾਬ ਨਾਲ 38-39-40 ਇੱਥੇ ਬਣੀ ਜਾਂਦੇ ਆ ਬਈ ਸਾਰਿਆਂ ਦੇ, ਤਾਂ ਇਸ ਕਾਰਨ ਯਾਨੀ ਕਿ ਚੰਗੀ ਤਿਆਰੀ ਹੈ। ਜੇ ਇਸਦੀ ਇੱਕ ਅੱਧੇ ਦੀ ਅਗਰ ਕਿਸੇ ਬੱਚੇ ਦੇ ਸਕੋਰ ਹੈ, 38 ਤੋਂ ਵੀ ਘੱਟ ਬਣ ਰਿਹਾ, ਜਿੰਨਾ ਜਿੰਨਾ ਘੱਟ ਬਣ ਰਿਹਾ, ਕੋਈ 35 ਤੇ ਪਹੁੰਚ ਗਿਆ, 35 ਤੋਂ ਵੀ ਘੱਟ ਹੈ, ਤਾਂ ਉਹ ਉੱਤੇ ਦੀ ਤਰਫ ਤਿਆਰੀ ਨੂੰ ਹੋਰ ਚੱਕੇ ਪਈ। ਪਰੰਤੂ ਇਹ ਜਿਹਾ ਨਹੀਂ ਸੀ ਕਿ ਭਾਈ ਆਪਣਾ ਮੈਨੂੰ ਜਿੱਦ ਤੱਕ ਜਪਦਾ ਸਕੋਰ ਆ ਤੁਹਾਨੂੰ ਦੱਸਦਾ ਸਟੈਂਡਰਡ ਦਾ, ਜੇ ਇਸ ਤੋਂ ਘੱਟ ਬਣ ਰਹੀ ਹੈ ਤਾਂ ਤਿਆਰੀ ਹੋਰ ਕਰਨ ਦੀ ਲੋੜ ਹੈ, ਜ਼ਿਆਦਾ ਘੱਟ ਬਣ ਰਿਹਾ ਤਾਂ ਹੋਰ ਜ਼ਿਆਦਾ ਤਿਆਰੀ ਕਰੋ, ਹੋਰ ਜ਼ਿਆਦਾ ਸੀਟਿੰਗ ਦਿਓ ਭਾਈ। ਦੇਖੋ ਪੇਪਰਾਂ ਦੇ ਬਾਰੇ ਮੈਂ ਅੱਜ ਤੱਕ ਕੋਈ ਟੀਕਾ ਟਿੱਪਣੀ ਨਹੀਂ ਕਰੂੰਗਾ ਬਈ ਤੁਸੀਂ, ਔਰ ਨਾ ਹੀ ਮੈਂ ਕਿਸੇ ਬੱਚੇ ਨੂੰ ਕਿਸੇ ਪ੍ਰਕਾਰ ਦਾ ਕੋਈ ਸਟੇਟਮੈਂਟ ਦੇਣਾ ਚਾਹੁੰਦਾ ਆਪਣਾ। ਮੈਂ ਇੱਕ ਵਾਰ ਆਪਣਾ ਸਟੇਟਮੈਂਟ ਜਾਰੀ ਕਰਤਾ, ਮੈਂ ਉਸੇ ਦੇ ਉੱਤੇ ਹੀ ਹੈਗਾ ਹੈ ਖੜਾ। ਪਰੰਤੂ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਜਿਹੜੀ ਆ ਮਿੱਥੀ ਹੋਈ ਹੈਗੀ ਹੈ, ਤੁਸੀਂ ਐਵੇਂ ਨਾ ਸੋਚੋ ਬਈ ਆਪਣਾ ਲਾਸਟ 'ਚ ਹੋਊਗਾ, ਆਪਣਾ ਫਸਟ ਵੀ ਹੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਆਪਣੇ ਪਹਿਲੇ ਹਫ਼ਤੇ ਵੀ ਹੋ ਸਕਦਾ, ਯਾਨੀ ਕਿ ਪਹਿਲੇ ਪੇਪਰਾਂ ਦੇ ਵਿੱਚ ਵੀ ਆਪਣਾ ਨੰਬਰ ਆ ਸਕਦਾ। ਤਿਆਰ ਰਹੋ ਪੇਪਰ ਵਾਸਤੇ, ਹਰ ਸਥਿਤੀ ਦੇ ਅੰਦਰ ਬੜੀਆ ਤਿਆਰੀ ਕਰ ਲਓ, ਜ਼ੋਰਦਾਰ ਤਿਆਰੀ ਕਰੋ ਭਾਈ। ਬੈਸਟ ਆਫ ਲੱਕ ਸਾਰਿਆਂ ਲਈ।